जस टीवी देख रहे हो तुसी, मैं केपी सिंह टू द पॉइंट वे तुहाडा सब दा स्वागत करता। दिल्ली विच किसाना संघर्ष लगातार जारी है। सब दे विचाले पंजाब विच सियासी मुजाहरे शुरू हो चुके हैं। ये सियासी मुजाहरियां दे विच नारे लग रहे हैं कि पंजाब मंगदा जवाब। ये नारा अकाली दल ने लाया है ते जदों सूबे की जनता अगे 2017 विच रख्या गया सी नारा, वो रख्या गया सी चाहुंदा है पंजाब कैप्टन की सरकार। पर हुण ये पुछा जा रहा पंजाब मंगदा जवाब। तो साडा सवाल यह है कि पंजाब केंद्र तो जवाब मंगता पिया, पंजाब के लीडर उन्होंने सारे तो जवाब मंगता पिया, तो साडा सवाल एक होगा पंजाब नूं किहड़ा कैप्टन देगा जवाब। पांच तस्वीरां नाल आगाज़ करांगे अज की चर्चा का। पांच तस्वीरां तुहाडे सामने ने। बजट इजलास के आगाज़ से कौन कि भूमिका भी देखिए, महंगाई तो कांग्रेस का मुजहरा तुम देख रहे हो। पहली तस्वीर है, दूजी तस्वीर है सदन घेरन चले अकालिया, पानी के बछड़ा मारिया गई। अकाली ने इस तो पहला रैली भी की। आम आदमी पार्टी साइकिल तो देखी है, आम आदमी पार्टी साइकिल पॉलिटिक्स और कहें महंगाई बहुत ज़्यादा हो गई है। तो इस अलावा कैप्टन अमरिंदर सिंह की सरकार ने वादे पूरे नहीं किए 4 सालों के। तो चौथी तस्वीर तुम देख रहे हो सदन में विरोधियों का हंगामा है। दोनों विरोधी धिर आप आम आदमी पार्टी के अकाली दल इन्होंने हंगामा किया कैप्टन अमरिंदर सिंह की सरकार के खिलाफ। सब तो वड्डी तस्वीर है दिल्ली में किसान संघर्ष जारी है। वो आपदे आपदे ऐलान तकरीबन रोज़ करते पे है। तो हुण जिहड़ा इस महीने की रणनीति है वह भी ऐलानी जानी बाकी हैगी है। तो यह भूमिका दे विचाले सवाल एको ही है कि पंजाब नूं किहड़ा कैप्टन देगा जवाब। तो असीं वड्डा सवाल एको पुछ रहे हैं, वड्डा सवाल असीं यह पुछ रहे हैं किसान संघर्ष का मोहरी पंजाब 2022 विच किहड़ी सियासत नूं मोहरी बनाएगा। इस सवाल पर बहस होगी। पैनल साडा मौजूद हैगा, उन्होंने तुहाडा तारफ करा रहे फटाफट, तो उस तो बाद डिबेट शुरू कर दे। सुदेव सिंह रोपड़ कांग्रेस से बुला रहे हैं, जगदीप कंबोज गोल्डी आम आदमी पार्टी के बुला रहे हैं, अर्शदीप सिंह कलेर श्रोमणी अकाली दल बुला रहे हैं, प्रोफेसर मनजीत सिंह पोलिटिकल एनालिस्ट ने सारे मेहमानों का बहुत स्वागत करते हैं जी। सब तो पहला सवाल सुदेव सिंह रोपड़ तुहानूं करना चाहिए। सुदेव सिंह रोपड़, किसान संघर्ष के विचाले सर तुसीं इह भुल चुके हो कि पंजाब के असल मुद्दे की है गए हैं, तो उन्हां मुद्दों नूं तुसीं 4 साल की रिपोर्ट के विचाले ढकते पए हो, तो सिर्फ किसान संघर्ष तुहानूं दिखदा पिया, तो किसान संघर्ष के परछावे हेठ तुहानूं लगता कि बाकी मुद्दे सारे भुल चुके हैं। सुदेव सिंह रोपड़ तुहाडे ते इल्जाम है, जवाब दो। नहीं देखो गल यह है भी इल्जाम तराशी होंदी रहिंदी है क्योंकि विरोधी धिरां दा काम हुंदा इल्जाम लाउणा। जद तक तुसीं इह गल करदे हो कीती है भी असीं सारे मुद्दे बिल्कुल साडे वास्ते सब तो वड्डा क्योंकि सूबा प्रधान जिहड़ा खेती सूबा प्रधान है साडा जिहड़ा सूबा है, इस करके किसानी सब तो उपर है। पर दूजी गल बाकी जिहड़े मुद्दे ने वह लगातार जिहड़े इह नालों नाल वह भी चल रहे ने, ते जिहड़ा हैगा उहनां ते कम भी नाल दो नाल चल रहा है। इस करके ठीक है इल्जाम लाउणा इहनां दा कम इल्जाम लाउणा है, पर असीं चाहे वह किसानी का मामला है, चाहे वह शहरों का मामला है, चाहे वह मजदूर का मामला है, असं हर इशू के उत्ते जिहड़ा हैगा अपनी होर। रोपड़ साहब, रोपड़ साहब तुसीं वाजे फरमाया कि पंजाब खेती प्रधान सूबा ते पंजाब दे लई खेती सब तो वड्डा मुद्दा। रोपड़ साहब तुसीं डीजल ते किन्ना वैट ला रहे हो सर, पेट्रोल ते किन्ना वैट ला रहे हो सर? देखो मैं एक तुहानूं गल दसदा भी जिस टाइम दे उत्ते इह एनडीए दी सरकार आई सी 2014 दे विच, उस टाइम दे उत्ते 3 रुपए 30 पैसे डीजल दे उत्ते एक्साइज ड्यूटी सी, ते 3 रुपए 40 पैसे जिहड़ी पेट्रोल दे उत्ते एक्साइज। मैं सर स्टेट दे टैक्स दी गल करदा पर वैट दी गल करदा। रोपड़ साहब सर सेंटर दा सवाल कर लूंगा ना, मैं सर सेंटर दा सवाल कर लूंगा, तुसीं स्टेट दा जवाब जवाब दे दो ना सर। साडा फिर भी जिहड़ा डीजल दे उत्ते वैट है सारे देश नालों घट है, सारी सारीयां स्टेटां नालों घट। साडा सर किन्ने परसेंट है, किन्ने परसेंट है सर? रोपड़ साहब नहीं देखो जिहड़ा जदीप कंबोज गोल्डी तुहाडा प्रोटेस्ट है जिहड़ा वह महंगाई नूं लैके है, सारे जिहड़े अधूरे वादे उन्होंने लैके है। गोल्डी जी मेरा सवाल यह है, मेरा सवाल यह है जदीप कंबोज गोल्डी तुसीं मुद्दे नूं भटका तां नहीं रहे सर? केपी साहब सब तो वड्डी गल है भी पंजाब दे लोक हुण जवाब मंगदे आ पिछले 4 सालां विच जिहड़े असीं वड्डे वड्डे वादे कीते, चाहे तुसीं ओह एजुकेशन च लै लो, चाहे हैल्थ सिस्टम च लै लो, चाहे कर्जा माफी ते लै लो, चाहे तुसीं बिजली च कहिंदे सी कटौती कर देंगे उहदे च लै लो, सब तो वड्डा मुद्दा सी जिहड़ा असीं 4 हफ्ते च नशा खत्म करन वाला। पर मैनूं नहीं लगदा भी कोई कांग्रेस सरकार किसी मुद्दे ते खरी उतरी होवे, लोकां दे नाल खड़ी होवे। लोकां दा मैं अज वेख्या सुनील कुमार जाकर पीसी जी सज्जन साहब राज्यपाल का घराव कर गए, पर मैनू समझ नहीं आती पिछली बार हर रोज
जाकर दा प्रेस कॉन्फ्रेंस करते भी अकाली दल सरकार ने बिजली महंगी करती कि पांच साल चार साल सस्ती करती तुम जिन्ना बोझ लोगों से पाया तो कमाल करती कांग्रेस सरकार ने एडा वड्डा टैक्स ला के लोगों कि तुम चार साल किसी एक सहूलत से उतरे हो तो दस दौ असं इन्होंने जवाब मंगते ठीक है जी ठीक है अर्शी सिंह कलेर अर्शी सिंह कलेर तुम प्रोटेस्ट करके भी इल्जामों के कटहरे च खड़े हो आम आदमी पार्टी कह रही है कि जो दस साल में अकाली भाजपा सरकार ने किया वही कांग्रेस करती पी है कलेर साहब देखो आम आदमी पार्टी की कहती है मेरे लिए मायने करता है क्योंकि श्रोमणी अकाली दल ने डिवेलपमेंट की है पंजाब की और जो वादा पूरा किया हूँ उरे अज कांग्रेस की सरकार है साढ़े चार साल हो गए मैं उन्होंने पूछना चाहना कि जो श्रोमणी अकाली दल ने सत्ता छटी थी उदो बिजली पांच रुपए थी अज दस रुपए से पहुंच गई इन्होंने अपनी सरकार दे विच जिहड़े किसान कर्जा माफी दे वादे वड्डे वड्डे कीते किसान दा परिवार मुख्यमंत्री से कि साढ़े नाल धोखा होया इन्होंने साडा कर्जा माफ नहीं किया कोऑपरेटिव का कर्जा सी लख रुपए का सीगा एक किले वाला फार्म उस तो अलावा अज उरे वैट की गल हो रही है मैं इन्हां नूं दसदा कि पंजाब का जिहड़ा वैट हैगा पेट्रोल दे उत्ते हैगा 26.43% डीजल के उत्ते हैगा 15.15% और सुखदेव जी मैं लगता है कि शायद इन्होंने चेक नहीं किया कि पंजाब के डीजल पेट्रोल सब तो महंगा है नेड़े यूटी है यूटी के सस्ता हरियाणे के सस्ता हिमाचल के सस्ता कल्ला पंजाब तिने जगह से पंजाब से सब तो वध महंगा है ये गल इन्होंने जवाब मांग और दूसरे पास मैं तो अज ये गल कहूँगा जी कि साढ़े चार साल बाद पंजाब सरकार ये दसे कि डिवेलपमेंट के नाते किट भी लाई है पंजाब सरकार रोजगार की गल दसे पंजाब सरकार जिहड़ियां सोशल वेलफेयर स्कीमां मैं कहना सुखदेव जी कोई दो दस दिन जिहड़ियां इन्हां ने शुरू कीतियां होण पंज साढ़े चार साल के समय के कुछ नहीं किया सिवाय चाक किशोर के कहे से गुटका साहब चक के ठगिया अर्शी सिंह कलेर तुसीं बिजली समझौते का जिक्र किया अकाली दल ये डिमांड करता है कि पी पी ए जिहड़े ओह रिव्यू होने चाहिए है अकाली दल डिमांड करता है मैं तुम्हें एक गल दसदा जी कि ये गल सरकार ने देखनी है साढ़े वेले उ कॉन्ट्रैक्ट के बेसिस से अभी पांच रुपए बिजली ले रहे थे दस रुपए ले रहे पहले यह तो लोगों को दसन ना कि कलेर साहब कलेर साहब कलेर साहब कलेर साहब पी पी ए रिव्यू करने के अकाली दल को दिक्कत की है सर तुम कह दो ना एक बार क्यों नहीं कहते पे कहो ना डिमांड रखो श्रोमणी अकाली दल देखो देखो असी अपनी इमानदारी पूरे दस साल काम करके के स्टेट की डिवेलपमेंट करके के इन्हों लगता कोई साडा फैसला गलत है साढ़े चार साल कटते ठीक कर दिए साढ़े चार साल कटे क्यों अकाली दल पी पी ए ठीक है रिव्यू की लड़ नहीं हैगी मैं दूजा सवाल कर लेना सर चलो ठीक है रसमजीत सिंह रसमजीत सिंह तीन पार्टियां बैठी हैं बीजेपी है जी इस विरोध में शामिल नहीं हैगी कि बीजेपी का थोड़ा जहा तरीका हो रहा है इस वक्त काम करता क्योंकि उन्होंने विधायक ही दो है सारे रसमजीत सिंह सवाल यह है ये तिने पार्टियां लगता है किसान संघर्ष के विचाले कांग्रेस को बेनीफिट मिल रहा कांग्रेस भी यह सोची बैठी है अकाली दल तो आम आदमी पार्टी को पता है कि किसानों के मुद्दे पर कांग्रेस है बाकी सारे मुद्दे भुलती पई है इसलिए इन्हों का विरोध करो तो सारे की नज़र 2022 पर है किसान अंदोलन का की बनना की नहीं बनना यह एजेंडा नहीं है रसमजीत सिंह जे मैं गलत कह रहा सर मैं करैक्ट कर दियो नहीं सवाल पूरा चंगी तरह नहीं सुनिया पर मोटा मोटा मेरा जो कमेंट यह है जो भी हमने तिना इतने सज्जन की डिस्कशन हुई है कि मुद्दा सारिया तिना पार्टिया का 2022 आ लूक नहीं है हूँ कलेर साहब ने देखो क्या कि असी इमानदारी काम किया 90% वादे किए यह मतलब लोगों ने लोगों को पता नहीं लगा कि कितना काम हो गया लोगों को फिर यह मतलब लोगों को कांग्रेस मूर्ख बना के वोटा लै गई काम तो किए थे लोगों को पता नहीं लगा लोग मूर्ख बन गए कि दोबारा हूँ इस बारी अकाली दल से दोबारा चले जाएंगे जी हूँ सियाने हो गए तो ये गल्लां नहीं है मेरा ख्याल आप मुद्दों तो भड़क जाने कांग्रेस ने 8 माफिया गिने से अपना चोन मैनीफेस्टो देख लैन उदेच केबल ट्रांसपोर्ट ड्रग फलाना टमकाना हर किस्म का रेता सारा कुछ माफिया से मैनू नहीं लगता कि एक भी माफिया तो कुछ पंजाब नू मुक्ति मिली एक चो ही कह देने भी असी आ कर दिती है मेरा तो ये कहना इस तरीके अकाली दल का मैं बड़ा हैरान हूं इन एक रीजनल पार्टी है इन्हों तो तूफान लिया देना चाहिए सी जब इन्होंने छड़े दी
बीजेपी फिर इन्हों पिछल झाक का दी है कि क्यों ये मतलब डट के मैदान च नहीं आए भाई सारा पंजाब जरा बार्डर से बैठा रीजनल पार्टी की इन्होंने गल की असी रीजनल पार्टियां कट्ठे करके कन्फेडरेशन का फैडरल ढांचे का उहदा एजेंडा अगे तोरांगे वो प्रधान जी का बयान आया उदों बाद कोई कार्रवाई नहीं मैनू लगता कि अजे भी कांग्रेस अपने ढंग ना चल रही है लोगों का यह कहना कि यह भी नाल मिल के ही बीजेपी तो इंस्ट्रक्शन के हिसाब न चल रही है अकाली दल भी उस फ्रेम चो बाहर नहीं आ रहा उन्होंने फ्रेम में चुनौती नहीं दे रहा जिम्मे टीएमसी की दे रही है ममता बैनर्जी भी क्यों नहीं चुनौती देंगे ठोक दौ तो मंजी हूँ यह वेला से तुम कांग्रेस को गाला क्ड के वोटा मेरे वीर नहीं लै सकते ज्यादा फोकस कांग्रेस हो गया पंजाब के अंदर मैं कह रहा ओवरऑल कांग्रेस नहीं वो जिधर पॉजिटिव होना चाहिए सी किसानी के हक च वड्डा होना चाहिए सी वो नहीं रही गल आम आदमी पार्टी की आम आदमी पार्टी नूं ते इस वेले काफ़ी मेहनत करनी पेगी उन्होंने भी रैली रख ली 21 मार्च की पर लोगों ने अर्थ यही कढ़ने ये किसानों की रैली नहीं है ये वोटों की रैली हैगी है इसलिए वोटों लिए हर पार्टी करती फिरती है देखते हैं हम देखते हैं कि ठीक है एक छोटा जिहा ब्रेक ले लीए सर ब्रेक तो बाद वापस आवांगे वोटां लई सब कुछ हो रहा है पर इन्हां वोटां दे विचाले असल च की चाहुंदा है पंजाब ये सवाल कौन पुछेगा ते कौन दा जवाब देवेगा असीं यही लभ रहे हैं पंजाब नूं किहड़ा कैप्टन जवाब देवेगा वापस आ रहे किसान संघर्ष दा मोहरी पंजाब 2022 विच किहड़ी सियासत नूं मोहरी पाएगा प्रोफेसर मनजीत सिंह जिहड़ा सवाल मैं पहलां कीता सी मैं ये सवाल कीता सीगा कि किसान संघर्ष दे विचाले कांग्रेस नूं इउं लगदा पिआ कि असीं तर जावांगे ते दूजियां पार्टियां नूं लगदा वी कांग्रेस किसान संघर्ष दे जरिए बाकी मुद्दे भुल जाऊगी इस लई इहनां नूं घेरो ते सारा दा मुद्दा किसान नहीं हैगा सारा दा मुद्दा 2022 है प्रोफेसर मनजीत सिंह ये सवाल कर रहे तुहानूं मैं अच्छा मैं ठीक है मैं हुण समझ गया आ एक गल देखो ऑबवियस है कि इस जिहड़े पत्ते किसान संघर्ष वाले जिहड़ी सारी मूवमेंट चली आ कांग्रेस ने मच बैटर खोले आ पर कांग्रेस नूं ढाउण लई जिहड़ियां दूसरियां दोवें विरोधी पार्टियां मैं ते किन्नी वारी कहिंदा रहा कि तुसीं मैदान च आ जाओ आम आदमी पार्टी नूं भी कहिंदे रहे इन्हां नूं भी आम आदमी पार्टी जे पंजाब च इलैक्शन जितनी सीगी ते इन्हां नूं पंजाब च कुछ करन दी लोड़ ही नहीं सी मैं इलैक्शन दे पॉइंट ऑफ व्यू नाल कह रहा भुल जाओ मुद्दे मद्दे उह बाद दीआं गल्लां किहड़ा कौन किन्ना करदा सानूं सारा ही पता ਇਹ ਉੱਥੇ ਵੱਡੀਆਂ ਰੈਲੀਆਂ 10-15 ਦਿੱਲੀ ਦੇ ਅੰਦਰ ਕਰਵਾ ਦਿੰਦੇ ਔਰ ਇਹਨਾਂ ਲਈ ਬੜੀਆਂ ਈਜ਼ੀ ਸੀਗੀਆਂ ਰਾਮਲੀਲਾ ਗਰਾਊਂਡ 'ਚ ਵੀ ਇੱਕ ਵੱਡੀ ਰੈਲੀ 5 ਲੱਖ ਦੀ ਕਰਾ ਦਿੰਦੇ ਫਿਰ ਇਹੋ ਜਿਹਾ ਕੰਮ ਤੁਸੀਂ ਦਿੱਲੀ 'ਚ ਮਦਦ ਕਰਦੇ ਕਿਸਾਨਾਂ ਦੀ ਤਾਂ ਤੁਹਾਡੀ ਇੱਥੇ ਕਾਫੀ ਬੱਲੇ ਬੱਲੇ ਹੋ ਜਾਣੀ ਸੀ ਤੁਹਾਨੂੰ ਕੋਈ ਇੱਥੇ ਕੰਮ ਕਰ ਤੁਸੀਂ ਉੱਥੇ ਕੁਛ ਨਹੀਂ ਕੀਤਾ ਮੇਰਠ ਰੈਲੀ ਕਰ ਰਹੇ ਆ ਇੱਥੇ ਬਾਗੇ ਪੁਰਾਣੇ ਰੈਲੀ ਕਰਨੇ ਆ ਜਿਹੜੇ ਮੇਰੇ ਵੀਰ ਇਹ ਜਿਨ੍ਹਾਂ ਦੀਆਂ ਮੈਂ ਖੁਸ਼ੀਆਂ ਮਨਾਈਆਂ ਮੈਨੂੰ ਕੋਈ ਕਹਿਣ ਦੇ ਹਰਜ ਨਹੀਂ ਆ ਮੈਂ ਬਹੁਤ ਖੁਸ਼ੀ ਮਨਾਈ ਕਿਉਂਕਿ ਬੜੇ ਸਾਲਾਂ ਦੇ ਕਹਿ ਰਹੇ ਸੀ ਕਿ ਸਾਡੇ ਰੀਜਨਲ ਪਾਰਟੀ ਅਕਾਲੀ ਦਲ ਇੱਥੋਂ ਦੀਆਂ ਐਸਪੀਰੇਸ਼ਨ ਨੂੰ ਰਿਪ੍ਰੈਜ਼ੈਂਟ ਕਰਦੀ ਇਹ ਵਿੱਚ ਬੈਠੇ ਕਿੱਥੇ ਆ ਜਦੋਂ ਆਏ ਤਾਂ ਮੈਂ ਪਬਲਿਕਲੀ ਔਨ ਕੈਮਰਾ ਔਨ 에ਅਰ ਜਿਹੜੀ ਆ ਵਧਾਈ ਵੀ ਦਿੱਤੀ ਸੀਗੀ ਪਰ ਮੈਨੂੰ ਲੱਗਦਾ ਅਜੇ ਵੀ ਜਾਂ ਤੇ ਡਰਦਾ ਆਲਮ ਆ ਲੀਡਰਸ਼ਿਪ ਦੇ ਵਿੱਚ ਕਿ ਕਿਤੇ ਈਡੀ ਤੇ ਜਾਂ ਕੋਈ ਹੋਰ ਸੀਬੀਆਈ ਸਾਡੇ ਪਿੱਛੇ ਨਾਲ ਆ ਰਹੇ ਮੈਨੂੰ ਇਹ ਲੱਗਦਾ ਹੈ ਇਹ ਕਾਫੀ ਲੋਕ ਹੋਰ ਵੀ ਕਹਿੰਦੇ ਆ ਪਤਾ ਨਹੀਂ ਹੁਣ ਮੈਂ ਸੱਚਾ ਆਵਾਂ ਕਿ ਝੂਠਾ ਆ ਇਹ ਤੇ ਇਹੀ ਦੱਸ ਦੇਣ ਕਲੀਅਰ ਸਾਹਿਬ ਜੇ ਡਰ ਨਹੀਂ ਤਾਂ ਫਿਰ ਕਿਉਂ ਨਹੀਂ ਤੁਸੀਂ ਦਹਾੜ ਕਿਉਂ ਨਹੀਂ ਮਾਰੀ ਮੈਨੂੰ ਇਸ ਗੱਲ ਦਾ ਜਵਾਬ ਹੈ ਇੰਨੇ ਮਹੀਨੇ ਹੋ ਗਏ ਬਾਹਰ ਆਇਆਂ ਨੂੰ ਤੁਸੀਂ ਤਾਂ ਪੰਜਾਬ ਦੀ ਧਰਤੀ ਦੇ ਉੱਤੇ ਭੰਗੜੇ ਪਾਉਂਦੇ ਹੁੰਦੇ ਹੁਣ ਤੱਕ ਕੁਛ ਨਹੀਂ ਮੈਨੂੰ ਦੇਖ ਨਹੀਂ ਰਿਹਾ ਕੀ ਕਾਰਨ ਆ ਮੈਨੂੰ ਨਹੀਂ ਸਮਝ ਆਉਂਦੀ ਇਸ ਕਰਕੇ ਜੋ ਵੀ ਹੈ ਪੰਜਾਬ ਦੇ ਮੁੱਦੇ ਜਿਹੜੇ ਆ ਉਹ ਇੱਕ ਪਾਸੇ ਜੋ ਵੀ ਕਹੋ ਪਰ ਮੈਨੂੰ ਲੱਗਦਾ ਇਵਨ ਜਿਹੜੇ ਪੋਲੀਟੀਕਲ ਕਾਰਡ ਓਪਨ ਕਰਨੇ ਆ ਨਾ ਕੇਪੀ ਸਿੰਘ ਉਹ ਇਸ ਵੇਲੇ ਕਾਂਗਰਸ ਦੋਹੀਂ ਪਾਸਿਓਂ ਫਾਇਦਾ ਲੈ ਗਈ ਕਿਸਾਨਾਂ ਦੇ ਹੱਕ 'ਚ ਵੀ ਫਾਇਦਾ ਲੈ ਗਈ ਕਿਉਂਕਿ ਉਹਨਾਂ ਦਾ ਕੋਈ ਨੈਗੇਟਿਵ ਨਹੀਂ ਕੀਤਾ ਇਸ ਕਰਕੇ ਨਹੀਂ ਕੋਈ ਕਿਸਾਨਾਂ ਦਾ ਕੀਤਾ ਕਿਉਂਕਿ ਕਿਸਾਨਾਂ ਦੇ ਵਿਰੁੱਧ ਕੁਛ ਨਹੀਂ ਕੀਤਾ ਇਸ ਕਰਕੇ ਕਿਸਾਨਾਂ ਦੇ ਰੂਲਿੰਗ ਬੀਇੰਗ ਰੂਲਿੰਗ ਹੱਕ 'ਚ ਵੀ ਲੈ ਗਈ ਤੇ ਆਪਣੇ ਜਿਹੜੇ ਜਵਾਬਦੇਹੀ ਸੀ ਉਹਨੂੰ ਵੀ ਸਰਕਮੈਂਟ ਕਰਕੇ ਉਹਨੂੰ ਵੀ ਆਪਣਾ ਪਾਸਾ ਵੱਟ ਗਈ ਜਵਾਬਦੇਹੀ ਤੋਂ ਠੀਕ ਹੈ ਕਲੀਅਰ ਸਾਹਿਬ ਪ੍ਰਸਮਜੀਤ ਸਿੰਘ ਕਹਿ ਰਹੇ ਆ ਤੁਸੀਂ ਹਜੇ ਵੀ ਅਲਾਇੰਸ ਵਾਲੇ ਫਰੇਮ 'ਚ ਫਿਰਦੇ ਹੋ ਤੇ ਡਰਦੇ ਪਏ ਹੋ ਤੇ ਡਰਦੇ ਕਿਉਂ ਪਏ ਆ ਪ੍ਰਸਮਜੀਤ ਸਿੰਘ ਨੇ ਵਜ੍ਹਾ ਦੱਸਤੀ ਹੈ ਤੁਹਾਡੇ ਕੋਲ ਇਹਦਾ ਜਵਾਬ ਹੈਗਾ ਕਲੀਅਰ ਸਾਹਿਬ ਕੇਪੀ ਜੀ ਦੇਖੋ ਪ੍ਰੋਫੈਸਰ ਸਾਹਿਬ ਇਹ ਕਿਸ ਪੁਆਇੰਟ ਆਫ ਵਿਊ ਨਾਲ ਕਹਿੰਦੇ ਨੇ ਇਹ ਬਿਹਤਰ ਜਾਣਦੇ ਨੇ ਪਰ ਜਦੋਂ ਅਲਾਇੰਸ ਦੇ ਵਿੱਚ ਸੀ ਉਦੋਂ ਲੋਕ ਕਹਿੰਦੇ ਸੀ ਸ਼੍ਰੋਮਣੀ ਅਕਾਲੀ ਦਲ ਈਡੀ ਤੋਂ ਡਰਦਾ ਤਾਂ ਅਲਾਇੰਸ ਨਹੀਂ ਛੱਡਦਾ ਅਲਾਇੰਸ ਛੱਡ ਕੇ ਦਿਖਾਤਾ ਔਰ ਜਿੰਨੀ ਜ਼ਬਰਦਸਤ ਸਪੀਚ ਬੀਬਾ ਹਰਸਿਮਰਤ ਕੌਰ ਬਾਦਲ ਨੇ ਪਾਰਲੀਮੈਂਟ ਦੇ ਵਿੱਚ ਦਿੱਤੀ ਹੈ ਮੈਨੂੰ ਨਹੀਂ ਲੱਗਦਾ ਕਿਸੇ ਵੀ ਕਿਸੇ ਹੋਰ ਸਾਂਸਦ ਨੇ ਪੰਜਾਬ ਦੀ ਗੱਲ ਇੰਨੇ ਬਿਹਤਰ ਤਰੀਕੇ ਦੇ ਨਾਲ ਚੱਕੀ ਹੈ ਸੋ ਅਸੀਂ ਲਗਾਤਾਰ ਔਰ ਜਿਹੜੀ ਕਿਸਾਨ ਸੰਘਰਸ਼ ਦੀ ਗੱਲ ਕਰਦੇ ਹਾਂ ਮੈਂ ਅੱਜ ਵੀ ਦਾਅਵੇ ਨਾਲ ਕਹਿਣਾ ਉਹਦਾ ਗਲਤ ਮਤਲਬ ਨਾ ਕੱਢਿਆ ਜਾਵੇ ਪਰ 70-80% ਸ਼੍ਰੋਮਣੀ ਅਕਾਲੀ ਦਲ ਦਾ ਕੈਡਰ ਉੱਥੇ ਹੈਗਾ ਔਰ ਉਹਨੂੰ ਫਿਰ ਦੂਜੇ ਤਰੀਕੇ ਨਾਲ ਲੈਂਦੇ ਨੇ ਮੈਂ ਪਰ ਇੱਕ ਗੱਲ ਦੁਬਾਰਾ ਕਲੀਅਰ ਕਰਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਹਰ ਉਹ ਲੈਵਲ ਤੇ ਆਵਾਜ਼ ਚੱਕ ਰਿਹਾ ਔਰ ਜਿਸ ਪਲੇਟਫਾਰਮ ਤੇ ਚੱਕਣੀ ਚਾਹੀਦੀ ਹੈ ਬਿਲਕੁਲ ਚੱਕ ਰਿਹਾ ਔਰ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਦੇਖੋਗੇ ਕਿ ਸੰਘਰਸ਼ ਬਿਲਕੁਲ ਹੋਰ ਤੇਜ਼ੀ ਫੜੂਗਾ ਕਿਉਂਕਿ ਅੱਜ ਤੱਕ ਕੇਪੀ ਜੀ
किसान जथेबंदियां इस गल का भी बुरा मनाउंदियां सी कोई पैरेलल प्रोग्राम ना करे, पर हुण क्योंकि सारे ही प्रोग्राम किसान जथेबंदियां दे भी चल रहे ने, अड अड जगह ते चल रहे ने, और हुण पोलिटिकल पार्टियां दे भी शुरू हो गए ने, सो इह सारिआं दी, मैं तां पहले दिनों कहना कि सारिआं दी सांझी लड़ाई है, इहनूं इक भांडे दे विच सीमित ना करिए, जो जिथे जिस लैवल ते लड़ना चाहुंदा उहनूं इह लड़ाई लड़नी चाहीदी है। नहीं नहीं मैं विच बहुता नहीं टाइम लूंगा केपी सिंह, थोड़ा जिहा बस मैं, मैनूं दुख हुंदा मैं तां शेयर कर रिहा, जे ਉੱਥੇ ਆਰ ਜੀ ਜਿਹੜੇ ਆਪਣੇ ਚਰਨ ਸਿੰਘ ਦੇ ਮੁੰਡੇ ਨੇ ਪੋਤੇ ਨੇ ਜਿਹੜੀ ਆ ਉੱਥੇ ਇਨੀਸ਼ੀਏਟਿਵ ਲੈ ਲਿਆ, ਇਸੇ ਤਰੀਕੇ ਨਾਲ ਪ੍ਰਿਯੰਕਾ ਗਾਂਧੀ ਨੇ ਦਿੱਲੀ 'ਚ ਲੈ ਲਿਆ, ਇੱਥੇ ਹੁਣ ਦੂਜਿਆਂ ਨੇ ਵੀ ਲੈ ਲਿਆ, ਅਜੇ ਤੱਕ ਵੀ ਆਪਣਾ ਕਿਵਨ ਕੇਜਰੀਵਾਲ ਨੇ 21 ਮਾਰਚ ਦੀ ਵੱਡੀ ਰੈਲੀ ਰੱਖਤੀ ਆ। ਆਪਾਂ ਜਿਹੜੇ ਬਿਲਕੁਲ ਇੱਥੇ ਸੀ, ਤੁਹਾਨੂੰ ਤਾਂ ਸਭ ਤੋਂ ਪਹਿਲਾਂ ਇਸ ਕੰਮ ਦੇ ਵਿੱਚ ਆਉਣਾ ਚਾਹੀਦਾ, ਕਿਉਂਕਿ ਤੁਸੀਂ ਛੱਡੀ ਸੀ ਉਹ ਪਾਰਟੀ ਔਰ ਤੁਹਾਨੂੰ ਪ੍ਰੂਵ ਕਰਨਾ ਸੀ ਕਿ ਅਸੀਂ ਹੁਣ ਪਿੱਛੇ ਦੀਆਂ ਸਾਰੇ ਬ੍ਰਿਜ ਫੂਕ ਚੁੱਕੇ ਹਾਂ, ਪਿਛਲੀਆਂ ਸਾਰੀਆਂ ਸਾਂਝਾਂ ਖਤਮ ਕਰ ਚੁੱਕੇ ਹੋ ਗਿਆ ਕਰਕੇ, ਸ਼ਾਇਦ ਤੁਸੀਂ ਮਿਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੀਆਂ 8 ਤਰੀਕ ਤੋਂ ਇਸ ਦੀਆਂ ਰੈਲੀਆਂ ਸ਼ੁਰੂ ਨੇ ਸਾਰੀਆਂ, ਠੀਕ ਹੈ ਪ੍ਰੋਗਰਾਮ ਆ ਚੁੱਕਿਆ। ਠੀਕ ਹੈ ਕਲੇਰ ਸਾਹਿਬ, ਕਲੇਰ ਸਾਹਿਬ ਤੁਸੀਂ ਜਵਾਬ ਦਿੱਤਾ, ਕਲੇਰ ਸਾਹਿਬ ਤੁਸੀਂ ਅੱਜ ਗਵਰਨਰ ਬਾਰੇ ਬੋਲਿਆ ਕਿ ਬੀਜੇਪੀ ਦੀ ਬੋਲੀ ਬੋਲਦੇ ਆ, ਕੈਪਟਨ ਵੀ ਬੀਜੇਪੀ ਦੇ ਆ ਤੇ ਗਵਰਨਰ ਬੀਜੇਪੀ ਦੇ ਆ, ਕਲੇਰ ਸਾਹਿਬ ਇਹ ਬੀਜੇਪੀ ਦੇ ਗਵਰਨਰ ਸਰ ਕਦੋਂ ਤੋਂ ਤੁਹਾਨੂੰ ਲੱਗਣ ਲੱਗੇ ਆ? ਕਲੇਰ ਸਾਹਿਬ ਦੇ ਪਹਿਲੇ ਦਿਨੋਂ ਇਹ 'ਚ ਕੀ ਸ਼ੱਕ ਹੈ? ਔਰ ਦੂਸਰੇ ਪਾਸੇ ਸਰ ਤੁਹਾਨੂੰ ਪਤਾ, ਸਰ ਤੁਹਾਨੂੰ ਪਤਾ ਕਲੇਰ ਸਾਹਿਬ, ਕਲੇਰ ਸਾਹਿਬ ਤੁਹਾਨੂੰ ਪਤਾ ਉਹਨਾਂ ਨੇ ਕਦੋਂ ਜੁਆਇਨ ਕੀਤਾ ਸੀ ਪੰਜਾਬ ਦੇ ਗਵਰਨਰ ਵਜੋਂ? ਕੇਪੀ ਜੀ ਮੈਂ ਤੁਹਾਨੂੰ ਸਿੱਧੀ ਗੱਲ ਕਹਿਣਾ ਕਿ ਇਹਦੇ ਚ ਕੀ ਦੋ ਰਾਏ ਹੈ ਕਿ ਜਿਸ ਤਰੀਕੇ ਦੇ ਨਾਲ ਮੋਦੀ ਸਰਕਾਰ ਚੱਲ ਰਹੀ ਹੈ, ਇਕੱਲੇ ਪੰਜਾਬ ਦੇ ਗਵਰਨਰ ਨਹੀਂ, ਸਾਰੇ ਗਵਰਨਰ ਜਿੱਥੇ ਜਿੱਥੇ ਲੱਗੇ ਨੇ ਇਸ ਇੰਸਟੀਟਿਊਸ਼ਨ ਦਾ ਪੋਲੀਟੀਕਲਾਈਜ਼ੇਸ਼ਨ ਹੋ ਚੁੱਕਿਆ। ਔਰ ਦੂਸਰੀ ਗੱਲ ਸਰ, 22 ਅਗਸਤ 2016 ਨੂੰ, 22 ਅਗਸਤ 2016 ਨੂੰ ਤੁਸੀਂ ਇਹ ਸਵਾਲ ਕਿਉਂ ਨਹੀਂ ਖੜਾ ਕੀਤਾ ਕਲੇਰ ਸਾਹਿਬ, ਤੁਹਾਡੀ ਸਰਕਾਰ ਦੇ ਦੌਰਾਨ ਇਹ ਗਵਰਨਰ ਨਿਯੁਕਤ ਹੋਇਆ? ਮੈਂ ਕੇਪੀ ਜੀ ਇਹ ਗੱਲ ਕਹਿ ਰਿਹਾ ਕਿ ਪੰਜਾਬ ਛੱਡੋ, ਸਾਰੇ ਦੇਸ਼ 'ਚ ਹੀ ਗਵਰਨਰ ਦੀ ਪੋਸਟ ਦਾ ਪੋਲੀਟੀਕਲਾਈਜ਼ੇਸ਼ਨ ਹੋ ਚੁੱਕਿਆ ਹੈ। ਪਰ ਦੂਸਰੀ ਗੱਲ, ਅੱਜ ਮੈਨੂੰ ਦੋਹਰੀ ਨੀਤੀ ਕਾਂਗਰਸ ਦੀ ਸਮਝ ਨਹੀਂ ਆਈ ਕਿ ਇੱਕ ਪਾਸੇ ਤਾਂ ਗਵਰਨਰ ਨੂੰ ਇਨਵਾਈਟ ਕਰ ਰਹੇ ਨੇ, ਉਹਨਾਂ ਨੂੰ ਭਾਸ਼ਣ ਦਵਾ ਰਹੇ ਨੇ, ਦੂਜੇ ਪਾਸੇ ਜਾਖੜ ਸਾਹਿਬ ਨੇ ਠੀਕ ਹੈ, ਤੁਹਾਡੀ ਗੱਲ ਠੀਕ ਹੈ, ਤੁਹਾਡੀ ਗੱਲ ਠੀਕ ਹੈ ਕਲੇਰ ਸਾਹਿਬ, ਦੋਹਰੀ ਨੀਤੀ ਤੁਹਾਡੀ ਵੀ ਹੈ, ਕਾਂਗਰਸ ਵੀ ਦੋਹਰੀ ਨੀਤੀ ਹੈ। ਰੋਪੜ ਸਾਹਿਬ ਇੱਕ ਪਾਸੇ ਜੀ ਆਇਆ, ਦੂਜੇ ਪਾਸੇ ਘਿਰਨ ਜਾ ਰਹੇ ਹੋ, ਕੀ ਕਰ ਰਹੇ ਹੋ ਤੁਸੀਂ? ਦੇਖੋ ਗੱਲ ਇਹ ਹੈ, ਮੇਰੇ ਖਿਆਲ 'ਚ ਸਾਡੇ ਕਲੇਰ ਸਾਹਿਬ ਇਹ ਗੱਲ ਭੁੱਲ ਗਏ, ਕੇਪੀ ਸਾਹਿਬ ਤੁਸੀਂ ਵੀ ਯਾਦ ਕਰਾਉਣ ਦੀ ਕੋਸ਼ਿਸ਼ ਕੀਤੀ ਪਰ ਉਸ ਗੱਲ 'ਤੇ ਉਹ ਆਏ ਨਹੀਂ। ਇਹ ਜਿਹੜਾ ਗਵਰਨਰ ਸਾਹਿਬ ਅਪੁਆਇੰਟ ਵੀ ਇਹਨਾਂ ਦੇ ਟਾਈਮ 'ਤੇ ਹੋਏ, ਜਿਹੜੇ ਜੇ ਕੋਈ ਪੋਲੀਟੀਸਾਈਜੇਸ਼ਨ ਹੋ ਰਹੀ ਆ ਗਵਰਨਰ ਦੇ ਉਹਦੇ ਦੀ, ਇਹ ਕੋਈ ਇਹ ਪਿਛਲੇ ਜਦੋਂ ਦਾ ਇਹਨਾਂ ਨੇ ਲਾਈਨ ਛੱਡਿਆ ਉਦੋਂ ਦੀ ਤਾਂ ਹੋਣ ਨਹੀਂ ਲੱਗੀ, ਇਹ ਤਾਂ ਜਦੋਂ ਦੀ NDA ਸਰਕਾਰ ਆਈ ਹੈ, ਬੀਬਾ ਜੀ ਜਦੋਂ ਕੈਬਨਿਟ ਦੇ ਵਜ਼ੀਰ ਸੀਗੇ, ਜਿਹੜੇ ਕਿ ਅਪੁਆਇੰਟ ਕਰਦੇ ਨੇ ਗਵਰਨਰ, ਇਹ ਵੀ ਉਹਨਾਂ ਦੇ ਵਿੱਚ ਸੀ, ਔਰ ਇਹਨਾਂ ਨੂੰ ਗਵਰਨਰ ਨੂੰ ਅਪੁਆਇੰਟ ਕਰਦੇ ਵਿੱਚ ਬੀਬਾ ਜੀ ਵਿੱਚ ਸੀਗੇ। ਦੂਜੀ ਗੱਲ ਜਿਹੜੀ ਤੁਸੀਂ ਦੂਰੀ ਮਿਆਰ ਦੀ ਗੱਲ ਕਰਦੇ ਹੋ, ਕਈ ਚੀਜ਼ਾਂ ਕੰਸਟੀਟਿਊਸ਼ਨਲ ਹੁੰਦੀਆਂ, ਕੰਸਟੀਟਿਊਸ਼ਨ ਆਬਲੀਗੇਸ਼ਨ ਹੈ ਵੀ ਉੱਥੇ ਗਵਰਨਰ ਦਾ ਜਿਹੜਾ ਹੈਗਾ। ਚਲੋ ਰੋਪੜ ਸਾਹਿਬ ਮੈਂ ਤੁਹਾਡਾ ਸਵਾਲ ਲੈ ਰਿਹਾ ਸਰ, ਤੁਸੀਂ ਕਹਿ ਰਹੇ ਹੋ ਪੋਲੀਟੀਕਲ ਆਬਲੀਗੇਸ਼ਨ ਹੁੰਦੀਆਂ, ਸੰਵਿਧਾਨਕ ਆਬਲੀਗੇਸ਼ਨ ਵੀ ਹੁੰਦੀਆਂ, ਤੁਸੀਂ ਸਾਰੀਆਂ ਗੱਲਾਂ ਕਹਿ ਰਹੇ ਹੋ ਸਰ। ਹਾਂ ਸੰਵਿਧਾਨਕ, ਚਲੋ ਸੰਵਿਧਾਨਕ ਆਬਲੀਗੇਸ਼ਨ ਹੈਗੀਆਂ ਨਾ ਸਰ, ਕੰਸਟੀਟਿਊਸ਼ਨਲੀ ਹੈਗੀਆਂ। ਮੇਰਾ ਸਵਾਲ ਹੈ ਰੋਪੜ ਸਾਹਿਬ, ਤੁਸੀਂ ਥੋੜ੍ਹਾ ਬਹੁਤ ਆਪਦਾ ਵੈਟ ਘਟਾ ਕੇ ਫਿਰ ਸਰ ਸਿਲੰਡਰ ਚੱਕ ਲੈਂਦੇ ਮੋਢਿਆਂ 'ਤੇ, ਕੋਈ ਕੱਸਦਾ ਸੀ ਸਰ? ਪਤਾ ਲੱਗ ਜਾਂਦਾ ਲੋਕਾਂ ਨੂੰ ਵੀ ਹਾਂ ਵੀ ਕੈਪਟਨ ਸਰਕਾਰ ਤੁਹਾਡੇ ਨਾਲ ਖੜੀ ਹੈ। ਮੈਂ ਕਹਿਣਾ ਕੇਪੀ ਸਰ, ਮੈਂ ਤੁਹਾਨੂੰ ਪਹਿਲਾਂ ਵੀ ਇੱਕ ਗੱਲ ਕਹੀ ਸੀ, 3 ਰੁਪਏ ਤੋਂ 3.25 ਰੁਪਏ ਤੋਂ ਇਹ ਐਕਸਾਈਜ਼ 30 ਰੁਪਏ ਤੋਂ ਉੱਪਰ ਲੈ ਕੇ 33-34 ਰੁਪਏ, ਮੇਰੀ ਗੱਲ ਸੁਣ ਲਓ, ਅਸੀਂ ਵੈਟ ਉਹਨਾਂ ਨੇ ਵਧਾਇਆ। ਦੂਜੀ ਗੱਲ, GST ਦੀ ਮਾਰ ਸਾਨੂੰ ਇੰਨੀ ਕੁ ਪਈ ਹੈ, ਸਾਡੇ ਕੋਲ ਤਾਂ ਇੱਥੇ ਐਕਸਾਈਜ਼ ਸ਼ਰਾਬ ਤੇ ਪੈਟਰੋਲ ਤੇ ਬੈਗ ਤੋਂ ਬਣਾ ਹੈ ਹੀ ਕੁਛ ਨਹੀਂ ਸਟੇਟ। ਰੋਪੜ ਸਾਹਿਬ ਮੈਨੂੰ ਇੱਕ ਚੀਜ਼ ਦੱਸ ਦਿਓ ਸਰ, ਰੋਪੜ ਸਾਹਿਬ ਮੈਨੂੰ ਇੱਕ ਚੀਜ਼ ਦੱਸ ਦਿਓ, ਰੋਪੜ ਸਾਹਿਬ ਸਦੇਵ ਸਰ ਰੋਪੜ, ਇੱਕ ਦੋ ਹੀ ਚੀਜ਼ਾਂ ਰਹਿ ਗਈਆਂ, GST ਦੀ ਭਰਪਾਈ ਹੁੰਦੀ ਨਹੀਂ, GST ਦੇ ਇੱਕ ਮਿੰਟ, GST ਦੀ GST ਕਾਉਂਸਲ ਦੇ ਵਿੱਚ 6-6-7-7 ਸਟੇਟਾਂ ਬਾਗੀ ਹੋ ਕੇ ਗੱਲਾਂ ਕਰਦੀਆਂ ਨੇ, ਉਹਨਾਂ ਦੀ ਇਹ ਸੁਣਨ ਨੂੰ ਤਿਆਰ ਨਹੀਂ। ਸੈਂਟਰ ਗਵਰਨਮੈਂਟ ਤੇ ਸਟੇਟ ਗਵਰਨਮੈਂਟ ਕਰੇਗਾ, ਕਰੇ ਕੀ? ਅੱਛਾ ਤੁਹਾਡੀ ਰੇਸ ਲੱਗੀ ਆ ਸੈਂਟਰ ਨਾਲ, ਜੇ ਉਹ ਵਧਾਉਣਗੇ ਐਕਸਾਈਜ਼ ਤਾਂ ਤੁਸੀਂ ਵਧਾਓਗੇ? ਹਾਂ, ਕੋਈ ਰੇਸ ਨਹੀਂ ਲੱਗੀ ਉਹਨਾਂ ਨੇ, ਉਹਨਾਂ ਉੱਥੇ ਪ੍ਰੋਪੋਰਸ਼ਨੈਲਿਟੀ ਦੇਖ ਲਓ, ਔਰ ਜਿੰਨਾ ਵੈਟ ਇੰਨੇ ਪਰਸੈਂਟ ਹੀ ਅਕਾਲੀ ਦਲ ਦੀ ਸਰਕਾਰ ਵੇਲੇ ਸੀਗਾ, ਇਸ ਕਰਕੇ ਇਹ ਗੱਲਾਂ ਜਿਹੜੀਆਂ ਕਰਦੇ ਨੇ। ਠੀਕ ਹੈ, ਇੱਕ ਮਿੰਟ ਪਲੀਜ਼ ਜਗਦੀਪ, ਹਾਂ ਬੋਲੋ ਕੰਬੋਜ। ਕੇਪੀ ਸਾਹਿਬ ਮੈਂ ਰੋਪੜ ਸਾਹਿਬ ਨੂੰ ਪੁੱਛਣਾ ਹੋ ਜਾਣਾ, ਜੇ ਤੁਸੀਂ ਐਡੇ ਤੰਗ ਹੋ ਸੈਂਟਰ ਸਰਕਾਰ ਤੋਂ, ਕੀ ਤੁਸੀਂ ਇੱਕ ਵਾਰੀ ਜਾ ਕੇ ਮੋਦੀ ਸਾਹਿਬ ਦਾ ਘਰਾਓ ਕਰੇ? ਤੁਹਾਡੀ ਤਾਂ ਜ਼ਬਾਨ ਚੋਂ ਮੋਦੀ ਸਾਹਿਬ ਦਾ ਨਾਂ ਹੀ ਨਹੀਂ ਨਿਕਲਦਾ, ਵੀ ਉਹਨਾਂ ਦੇ ਉੱਠ ਕੇ ਬੋਲਣਾ ਨਾ ਪਏ ਜੇ ਸਾਡੀ ਸਰਕਾਰ ਨਾ ਡਿੱਗ ਪਏ, ਕਿਉਂਕਿ ਤੁਹਾਡਾ ਆਪਦਾ ਹੀ ਸਿਸਟਮ ਉਹਨਾਂ ਨਾਲ ਰਲ ਮਿਲ ਕੇ ਚੱਲੀ ਜਾਂਦਾ ਹੈ। ਪਰ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ, ਇਹ ਅੱਜ ਦੀ ਅਜੀਤ ਅਖਬਾਰ ਹੈ ਸਾਹਿਬ ਤੁਹਾਡੇ ਸਾਹਮਣੇ ਸਾਰੇ, ਇਹਦੇ ਵਿੱਚ ਲਿਖਿਆ ਕੈਬਨਿਟ ਮੰਤਰੀ ਰੰਧਾਵਾ ਸਿਹਤ ਵਿਭਾਗ ਦੀ ਕੋਰੋਨਾ ਪੋਜ਼ਿਟਿਵ ਰਿਪੋਰਟ 'ਚ ਪੋਜ਼ਿਟਿਵ ਅਤੇ PGI 'ਚ ਨੈਗੇਟਿਵ ਹੈ। ਪਰ ਇਹਨਾਂ ਨੂੰ ਇਹ ਪੁੱਛੋ ਵੀ ਇਹਨਾਂ ਦਾ ਹੈਲਥ ਡਿਪਾਰਟਮੈਂਟ ਇਹੋ ਜਿਹਾ ਹੈ ਵੀ ਪੰਜਾਬ ਦੇ ਲੋਕਾਂ ਦਾ ਕੀ ਪ੍ਰੋਗ, ਜੇ ਕੈਬਨਿਟ ਮਿਨਿਸਟਰ ਦੀ ਕੋਰੋਨਾ ਰਿਪੋਰਟ ਇਹਨਾਂ ਤੋਂ ਪਤਾ ਨਹੀਂ ਲੱਗ ਰਹੀ ਕੀ? ਠੀਕ ਹੈ, ਚਲੋ ਮੈਂ ਇੱਕ ਛੋਟਾ ਬ੍ਰੇਕ ਲੈ ਲਵਾਂ, ਬ੍ਰੇਕ ਤੋਂ ਵਾਪਸ ਆਊਂਗਾ।
ਜਿਹੜਾ ਆਮ ਆਦਮੀ ਪਾਰਟੀ ਦੇ ਉੱਤੇ ਪ੍ਰੋਫੈਸਰ ਮਨਜੀਤ ਸਿੰਘ ਹਰਾਂ ਨੇ ਸਵਾਲ ਖੜਾ ਕੀਤਾ ਉਹਦਾ ਜਵਾਬ ਲੈਣਾ ਹੀ ਬਣਦਾ ਹੈ। ਜਿਹੜੀ ਆਮ ਆਦਮੀ ਪਾਰਟੀ ਕਾਂਗਰਸ ਉੱਤੇ ਸਵਾਲ ਖੜਾ ਕਰਦੀ ਹੈ, ਬੜਾ ਮਹੱਤਵਪੂਰਨ ਸਵਾਲ ਹੈ ਕਿ ਪ੍ਰਧਾਨ ਮੰਤਰੀ ਨੂੰ ਮਿਲਣ ਕਿਉਂ ਨਹੀਂ ਚਾਹੁੰਦੇ, ਇਹਨਾਂ ਦੇ ਆਪਦੇ ਆਗੂ ਵੀ ਇਹ ਗੱਲ ਕਹਿ ਰਹੇ ਆ, ਉਸ ਸਭ ਦਾ ਜਵਾਬ ਕਦੋਂ ਮਿਲੇਗਾ। ਪਰ ਸਵਾਲ ਇਹਨਾਂ ਸਾਰੀਆਂ ਸਿਆਸੀ ਪਾਰਟੀਆਂ ਤੋਂ ਵੀ ਹੋਵੇਗਾ ਕਿ ਕੈਪਟਨ ਅਮਰਿੰਦਰ ਸਿੰਘ ਨੂੰ ਪ੍ਰਧਾਨ ਮੰਤਰੀ ਤੱਕ ਪਹੁੰਚਾਉਣ ਦੇ ਲਈ ਉਹਨਾਂ ਨੂੰ ਮਿਲਾਉਣ ਦੇ ਲਈ ਕਿ ਇਹ ਪਾਰਟੀਆਂ ਕਰਾਓ ਇਹੋ ਜਿਹੀਆਂ ਕਰਨਗੀਆਂ, ਮੁਜ਼ਾਹਰਾ ਕਰਨਗੀਆਂ। ਇਹ ਸਵਾਲ ਵੀ ਵੱਡਾ ਹੈਗਾ। ਵਾਪਸ ਆ ਰਹੇ ਕਿਸਾਨ ਸੰਘਰਸ਼ ਦਾ ਮੋਹਰੀ ਪੰਜਾਬ 2022 ਵਿੱਚ ਕਿਹੜੀ ਸਿਆਸਤ ਨੂੰ ਮੋਹਰੀ ਬਣੇਗਾ? ਰੋਪੜ ਸਾਹਿਬ, ਇੱਕ ਸਵਾਲ ਦਾ ਜਵਾਬ ਦੇ ਦਿਓ ਸਰ। ਆਮ ਆਦਮੀ ਪਾਰਟੀ ਨੇ ਬਹੁਤ ਇਹ ਸੀਰੀਅਸ ਸਵਾਲ ਤੁਹਾਡੇ 'ਤੇ ਖੜਾ ਕੀਤਾ, ਵਾਰ ਵਾਰ ਇਹ ਸਵਾਲ ਖੜਾ ਕੀਤਾ ਜਾ ਰਿਹਾ, ਤੁਹਾਡੇ ਲੀਡਰ ਆ ਜਿਹੜੇ ਉਹ ਵੀ ਇਹ ਸਵਾਲ ਖੜਾ ਕਰ ਰਹੇ ਆ, ਮਿਸਟਰ ਪ੍ਰਤਾਪ ਸਿੰਘ ਬਾਜਵਾ ਨੇ ਵੀ ਇਹ ਗੱਲ ਕਹੀ ਹੈ, ਸੁਦੀਪ ਸਿੰਘ ਰੋਪੜ, ਤੁਸੀਂ ਪ੍ਰਧਾਨ ਮੰਤਰੀ ਨੂੰ ਮਿਲਣ ਕਿਉਂ ਨਹੀਂ ਜਾਂਦੇ ਸਰ? ਇਹ ਡੈਡ ਲੋਕ ਤੜਵਾਓ, ਮੁੱਦਾ ਤਾਂ ਅਸਲ ਵਿੱਚ ਤੁਸੀਂ ਕਹਿ ਰਹੇ ਹੋ ਖੇਤੀ ਪ੍ਰਧਾਨ ਸੂਬਾ ਪੰਜਾਬ। ਰੋਪੜ ਸਾਹਿਬ, ਇਹਨਾਂ 'ਤੇ ਕੰਮ ਕਰੋ ਨਾ, ਜੇ ਤੁਹਾਡੇ ਕੋਲ ਨਹੀਂ ਟੈਕਸ ਘਟਾਏ ਜਾਂਦੇ, ਨਹੀਂ ਤੁਸੀਂ ਕੀਮਤਾਂ ਘਟਾ ਸਕਦੇ, ਵੈਟ ਨਹੀਂ ਘਟਾ ਸਕਦੇ, ਤਾਂ ਕੰਮ ਕਰ ਲਓ ਸਰ। ਰੋਪੜ ਸਾਹਿਬ, ਕਿਹਨੇ ਰੋਕਿਆ? ਦੇਖੋ ਗੱਲ ਇਹ ਹੈ ਵੀ ਜਿਹੜੀ ਆਮ ਆਦਮੀ ਪਾਰਟੀ ਸਵਾਲ ਕਿਹੜੀ ਕਰਦੀ ਹੈ, ਪਹਿਲਾਂ ਆਪਣੀ ਪੀੜ੍ਹੀ ਥੱਲੇ ਸੋਟਾ ਫੇਰ ਲੈਣ। ਇਹਨਾਂ ਨੇ ਡਿਮਾਂਡ ਕੀਤੀ, ਇੱਕ ਮਿੰਟ, ਇਹਨਾਂ ਨੇ ਡਿਮਾਂਡ ਕੀਤੀ ਵੀ ਤੁਸੀਂ ਸੈਸ਼ਨ ਬੁਲਾਓ, ਅਸੀਂ ਸੈਸ਼ਨ ਬੁਲਾ ਲਿਆ ਜੀ। ਇਹਨਾਂ ਨੇ ਦੁਬਾਰਾ ਮੰਗ ਕੀਤੀ, ਅਸੀਂ ਡਿਮਾਂਡ ਬੁਲਾਓ, ਇੱਕ ਮਿੰਟ ਵਿੱਚ ਨਾ ਬੋਲੋ, ਇੱਕ ਮਿੰਟ ਮਿਸਟਰ ਕੰਬੋਜ, ਇੱਕ ਮਿੰਟ ਮਿਸਟਰ ਕੰਬੋਜ, ਇੱਕ ਮਿੰਟ ਆ ਰਿਹਾ, ਤੁਹਾਡਾ ਸਵਾਲ ਹੀ ਲੈ ਰਿਹਾ। ਹਾਂ ਰੋਪੜ ਸਾਹਿਬ ਬੋਲੋ, ਰੋਪੜ ਸਾਹਿਬ ਬੋਲੋ ਬੋਲੋ ਬੋਲੋ, ਇੱਕ ਮਿੰਟ ਮਿਸਟਰ ਕੰਬੋਜ ਆ ਜੂਗਾ ਸਰ, ਆ ਜੂਗਾ। ਗੋਲਡੀ ਜੀ, ਗੋਲਡੀ ਜੀ, ਰੁਕ ਜਾਓ। ਦੂਸਰੀ ਵਾਰ ਇਹਨਾਂ ਨੇ ਮੰਗ ਕੀਤੀ, ਅਸੀਂ ਸੈਸ਼ਨ ਬੁਲਾ ਲਿਆ, ਫਿਰ ਗਵਰਨਰ ਸਾਹਿਬ ਦੇ ਨਾਲ ਮਿਲ ਵੀ ਚਲੇ ਗਏ ਫਟਾਫਟ, ਇਹ ਇੱਕੋ ਗੱਡੀਆਂ 'ਚ ਬੈਠ ਕੇ ਬਾਹਰ ਆ ਕੇ ਬਾਅਦ ਮੁੱਕਰ ਗਏ। ਫਿਰ ਉਸ ਤੋਂ ਬਾਅਦ ਕੀਤਾ ਕੀ ਤੁਸੀਂ ਵਿਧਾਨ ਸਭਾ ਦੇ ਕੰਮ ਕੀ ਉਸ ਤੋਂ ਬਾਅਦ? ਸਰ ਮੈਨੂੰ ਬੋਲ ਲੈਣ ਦਿਓ ਨਾ, ਤੁਸੀਂ ਬੋਲ। ਇੱਕ ਮਿੰਟ ਮਿਸਟਰ ਕੰਬੋਜ ਆਉਂਗਾ ਤੁਹਾਡੇ ਕੋਲ, ਮਿਸਟਰ ਕੰਬੋਜ ਆ ਰਿਹਾ, ਆ ਰਿਹਾ। 36 ਗੱਲਾਂ ਬੋਲਣੀਆਂ ਪਈਆਂ। ਰੋਪੜ ਸਾਹਿਬ ਆ ਜਾਓ, ਆ ਜਾਓ ਰੋਪੜ ਸਾਹਿਬ, 36 ਗੱਲਾਂ ਬੋਲ ਜਾਓ, ਇੱਕ ਗੱਲ ਦਾ ਜਵਾਬ ਦੇ ਦਿਓ, ਬੋਲੋ ਰੋਪੜ ਸਾਹਿਬ। ਹਾਂ, ਉਸ ਤੋਂ ਬਾਅਦ ਕੀ ਹੋਇਆ? ਇਹਨਾਂ ਨੇ ਗਵਰਨਰ ਸਾਹਿਬ ਦੇ ਵੀ ਜਾਏ, ਫਿਰ ਮੰਨ ਵੀ ਗਏ ਵੀ ਹਾਂ ਆਪਾਂ ਰਾਸ਼ਟਰਪਤੀ ਕੋਲੇ ਜਾਵਾਂਗੇ, ਇਕੱਠੇ ਪ੍ਰੈਸ ਕਾਨਫਰੰਸ ਕੀਤੀ ਆ, KPG ਤੁਹਾਡੇ ਵੀ ਉੱਥੇ ਪ੍ਰੈਸ ਵਾਲੇ ਹੋਣਗੇ ਵਿੱਚ ਹੀ। ਉਸ ਤੋਂ ਬਾਅਦ ਇਹ ਕਹਿੰਦੇ ਨਹੀਂ ਨਹੀਂ ਜੀ, ਅਸੀਂ ਤਾਂ ਇਹ ਇਹਨਾਂ ਦੀਆਂ ਗੱਲਾਂ ਨਾਲ ਹੀ ਸਹਿਮਤ ਨੇ, ਅਸੀਂ ਤਾਂ ਇਹਨਾਂ ਦੇ ਇਹ ਜੋ ਕੁਝ ਵਿਧਾਨ ਸਭਾ 'ਚ ਆਇਆ ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ, ਅਸੀਂ ਤਾਂ ਭੁਲੇਖੇ ਦੇ ਵਿੱਚ ਸਾਈਨ ਕਰਕੇ ਭੁਲੇਖੇ ਦੇ ਵਿੱਚ ਗਵਰਨਰ ਦੇ ਚਲੇ ਗਏ। ਉਸ ਤੋਂ ਬਾਅਦ ਕੀ ਕਰਦੇ ਨੇ? ਉਸ ਤੋਂ ਬਾਅਦ ਇਹ ਇੱਕ ਬੜੇ ਸਾਰੇ ਪੰਜਾਬ 'ਚ ਪੋਸਟਰ ਲਾਉਂਦੇ ਨੇ, ਇੱਕ ਸਪੈਸ਼ਲ ਲੀਡਰ ਬੁਲਾ ਕੇ ਉਹਨੂੰ ਥਾਪੀ ਦਿੱਤੀ ਜਾਂਦੀ ਹੈ ਵੀ MSP ਮੋਦੀ ਸਾਹਿਬ ਦਾ ਬਰੀ ਨੇ, ਸੂਬਾ ਸਰਕਾਰ ਦੇਵੇ, ਵੀ ਦੋਨੋਂ ਫਸਲਾਂ ਦੀ MSP ਸੂਬਾ ਸਰਕਾਰ ਦੇਵੇ, ਸਾਰੇ ਪੰਜਾਬ 'ਚ ਪੋਸਟਰ ਲਾਤੇ। ਔਰ ਇਹਨਾਂ ਨੂੰ ਇਹ ਨਹੀਂ, ਇਹਨਾਂ ਨੂੰ ਸਮਝ ਆਉਂਦੀ ਵੀ ਤੁਸੀਂ ਮੋਦੀ ਸਾਹਿਬ ਨੂੰ ਬਰੀ ਕਰਨ ਲੱਗੇ, ਇੰਨੀ ਕਾਹਲੀ ਕਰ ਗਏ ਵੀ 70-75 ਹਜ਼ਾਰ ਦੀਆਂ ਦੋ ਫਸਲਾਂ, 1,000 ਕਰੋੜ ਦੀਆਂ ਫਸਲਾਂ ਕੀ ਸੂਬਾ ਸਰਕਾਰ ਪਰਚੇਜ਼ ਕਰ ਲਊ? ਜੇ ਕਰ ਵੀ ਲਊ MSP ਦੇ ਉੱਤੇ, ਤਾਂ ਫਿਰ ਦੇਣੀਆਂ ਕਿੱਥੇ ਆ? ਸੁਦੇਸ਼ ਰੋਪੜ, ਸੁਦੇਸ਼ ਰੋਪੜ, ਸੁਦੇਸ਼ ਰੋਪੜ, ਇੱਕ ਮਿੰਟ, ਗੋਲਡੀ ਕੰਬੋਜ, ਇੱਕ ਮਿੰਟ। ਸੁਦੇਸ਼ ਰੋਪੜ, ਤੁਸੀਂ ਸਵਾਲ ਬੜਾ ਵਾਜਬ ਚੁੱਕਿਆ ਇਹ, MSP ਸੂਬਾ ਸਰਕਾਰ ਨਹੀਂ ਦੇ ਸਕਦੀ, ਤੁਸੀਂ ਠੀਕ ਕਹਿ ਰਹੇ ਹੋ ਰੋਪੜ ਸਾਹਿਬ, ਪਰ ਪ੍ਰਧਾਨ ਮੰਤਰੀ ਸਾਹਿਬ ਨੂੰ ਮਿਲਣ 'ਤੇ ਤੁਹਾਡੇ ਕੀ ਤਕਲੀਫ ਕੀ ਹੈ, ਮੈਨੂੰ ਉਹ ਤਾਂ ਦੱਸ ਦਿਓ ਸਰ। ਮੈਂ ਤੁਹਾਨੂੰ ਉਹੀ ਗੱਲ ਤਾਂ, ਤੁਸੀਂ ਮੇਰੀ ਗੱਲ ਪੂਰੀ ਤਰ੍ਹਾਂ ਉਹ ਨਹੀਂ ਨਾ, ਮੈਂ ਸਰ ਤੁਸੀਂ ਛੱਡੋ ਨਾ, ਰਾਸ਼ਟਰਪਤੀ ਕੋਲੇ ਮਿਲਣ ਜਾਣਾ ਸੀ, ਇਹ ਮੁੱਕਰ ਗਏ ਜਦੋਂ ਤੱਕ ਪ੍ਰਧਾਨ ਮੰਤਰੀ ਦੀ ਗੱਲ ਹੈ। ਇੱਕ ਮਿੰਟ, ਮੇਰੀ ਗੱਲ ਸਰ, ਗੱਲ ਪਤਾ ਕੀ ਹੈ, ਜਦੋਂ ਤੱਕ ਪ੍ਰਧਾਨ ਮੰਤਰੀ ਦੀ ਗੱਲ ਹੈ, ਜਦੋਂ ਕਿਸਾਨ ਮੂਵਮੈਂਟ ਨੇ ਕਿਹਾ ਵੀ ਸਾਡੇ ਵਿੱਚ ਕਿਸੇ ਵਿਚੋਲੀਏ ਪੈਣ ਦੀ ਲੋੜ ਨਹੀਂ ਇਸ ਮਾਮਲੇ ਦੇ ਵਿੱਚ, ਸੂਬੇ ਦੇ ਵਿੱਚ ਜਿਹੜੀ ਅਸੀਂ ਜੋ ਕਰ ਸਕਦੇ ਹਾਂ ਕਰਦੇ ਹਾਂ, ਸੈਂਟਰ ਗਵਰਨਮੈਂਟ ਨੂੰ ਚਿੱਠੀਆਂ ਵੀ ਲਿਖੀਆਂ, ਰੋਪੜ ਸਾਹਿਬ, ਠੀਕ ਹੈ ਸਰ, ਠੀਕ ਹੈ, 7ਵੇਂ ਦਿਨ ਚਿੱਠੀ ਲਿਖਤੀ ਸੀ, ਅਸੀਂ ਆਪਣੇ ਵੱਲੋਂ ਐਫਰਟਸ ਕੀਤੀਆਂ ਨੇ ਸੈਂਟਰ ਸਰਕਾਰ ਨੂੰ, ਪਰ ਜੇ ਸੈਂਟਰ ਸਰਕਾਰ, ਠੀਕ ਹੈ ਰੋਪੜ ਸਾਹਿਬ, ਨਾ ਚਾਹੇ ਸੈਂਟਰ ਸਰਕਾਰ ਨੇ ਤਾਂ ਸਾਡੀ GST ਦੀ ਕੌਂਸਲ ਦੇ ਵਿੱਚ 7 ਸੂਬੇ ਦੇ ਮੁੱਖ ਮੰਤਰੀ ਸਰ ਰੋਪੜ, ਸੁਦੇਸ਼ ਸਰ ਰੋਪੜ, ਤੁਸੀਂ ਕਹਿ ਰਹੇ ਹੋ ਕਿਸਾਨ ਨੇ ਇਤਰਾਜ਼ ਨਹੀਂ ਕੀਤਾ, ਤੁਸੀਂ ਤਰ੍ਹਾਂ ਰੋਪੜ ਸਾਹਿਬ ਤੁਸੀਂ ਕਹਿ ਰਹੇ ਹੋ ਵਿਚੋਲੀਏ ਨਹੀਂ ਬਣਨੇ ਚਾਹੀਦੇ ਗੇ, ਕਿਸਾਨ ਜਥੇਬੰਦੀਆਂ ਕਹਿ ਰਹੀਆਂ ਹੈ ਸਰ, ਇੱਕ ਪਾਸੇ ਤੁਸੀਂ ਆ ਰਹੇ ਸੀਗੇ ਕਿ ਅਸੀਂ ਕਿਸਾਨ ਜਥੇਬੰਦੀਆਂ ਦੇ ਕਿਸਾਨ ਆਗੂਆਂ ਦੇ ਸੰਦਰਭ ਵਿੱਚ ਇਹ ਗੱਲ ਕਹਿ ਰਹੇ ਹਾਂ, ਜਿਹੜਾ ਡੈਡ ਲੋਕ ਆ ਟੁੱਟਣਾ ਚਾਹੀਦਾ, ਡੇਢ ਦੋ ਸਾਲ ਵਾਲੀ ਡਿਮਾਂਡ ਹੈਗੀ ਹੈ ਉਹਨੂੰ ਓਕੇ ਕਰ ਲੈਣਾ ਚਾਹੀਦਾ। ਉਸ ਤੋਂ ਬਾਅਦ ਸਰ ਸਫਾਈਆਂ ਆਉਣੀਆਂ ਸ਼ੁਰੂ ਹੋ ਗਈਆਂ, ਰੋਪੜ ਸਾਹਿਬ ਉਸ ਬਿਆਨ ਨੂੰ ਕਿਸ ਤਰੀਕੇ ਪ੍ਰਭਾਸ਼ਿਤ ਕੀਤਾ ਗਿਆ, ਤੁਸੀਂ ਉਸ ਬਿਆਨ ਨੂੰ ਗਲਤ ਠਹਿਰਾਇਆ ਸਰ, ਉਸ ਬਿਆਨ ਦਾ ਮਤਲਬ ਕੀ ਸੀਗਾ ਰੋਪੜ ਸਾਹਿਬ? ਦੇਖੋ CM ਸਾਹਿਬ ਕਲੀਅਰ ਕਰ ਚੁੱਕੇ ਆ, ਉਹਨੂੰ ਮਿਸਇੰਟਰਪ੍ਰੇਟ ਕੀਤਾ ਗਿਆ, ਕੁਛ ਇਦਾਂ ਦਾ CM ਸਾਹਿਬ ਨੇ ਨਹੀਂ ਕਿਹਾ ਸੀਗਾ, ਔਰ ਉਸ ਗੱਲ ਦਾ CM ਸਾਹਿਬ ਜਵਾਬ ਦੇ ਚੁੱਕੇ ਆ, ਔਰ ਜਿਹੜੀ ਗੱਲ ਦਾ CM ਸਾਹਿਬ ਜਵਾਬ ਚੁੱਕੇ ਆ, KPG ਮੇਰੇ ਖਿਆਲ ਦੇ ਜੋ ਤੁਹਾਨੂੰ ਸਵਾਲ ਕਰਨਾ ਹੀ ਨਹੀਂ ਬਣਦਾ ਮੈਨੂੰ, ਕਿਉਂਕਿ ਜਿਸ ਗੱਲ ਨੂੰ CM ਕਲੀਅਰ ਕਰ ਚੁੱਕਿਆ ਉਹਦੇ 'ਚ ਮੈਂ ਹੁਣ ਕਾਹਦੀ ਕਲੈਰੀਫਿਕੇਸ਼ਨ ਦੇਵਾਂ? ਚਲੋ ਠੀਕ ਹੈ, ਮੇਰਾ ਸਵਾਲ ਕਰਨਾ ਨਹੀਂ ਬਣਦਾ, ਠੀਕ ਕਹਿ ਰਹੇ ਹੋ ਤੁਸੀਂ। ਹਾਂ ਗੋਲਡੀ ਕੰਬੋਜ, ਤੁਸੀਂ ਵਾਰ ਵਾਰ ਕਹਿ ਰਹੇ ਪ੍ਰਧਾਨ ਮੰਤਰੀ ਸਾਹਿਬ ਨੂੰ ਮਿਲਣ ਕਿਉਂ ਨਹੀਂ ਜਾਂਦੇ ਪਏ ਇਹ? ਗੋਲਡੀ ਕੰਬੋਜ, ਤੁਹਾਡੇ ਤੇ ਪ੍ਰੋਫੈਸਰ ਮਨਜੀਤ ਸਿੰਘ ਇੱਕ ਸਵਾਲ ਚੁੱਕਦੇ ਪਏ ਆ, ਮਾਮਲਾ ਦਿੱਲੀ ਦਾ, ਤੁਸੀਂ ਆ ਕੇ ਪੰਜਾਬ ਵਿੱਚ ਮਹਾਂਪੰਚਾਇਤਾਂ ਕਰੀ ਜਾਂਦੇ ਹੋ, ਕਿਸਾਨ ਮਹਾਰੈਲੀਆਂ ਕਰਨੀਆਂ, ਕੰਬੋਜ ਸਾਹਿਬ
ਹੁਣ ਮੇਰੇ ਦੂਜੇ ਭਰਾ ਬੈਠੇ ਮੈਂ ਨਹੀਂ ਨਹੀਂ ਇੱਕ ਮਿੰਟ ਪ੍ਰੈਸਰ ਸੁਣ ਲਓ ਵੇਖੋ ਆਮ ਆਦਮੀ ਪਾਰਟੀ ਦੇ ਭਗਵੰਤ ਮਾਨ ਸਾਹਿਬ ਨੇ ਸਭ ਤੋਂ ਵੱਧ ਮੁੱਦਾ ਚੁੱਕਿਆ ਸੰਜੇ ਸਿੰਘ ਜੀ ਨੇ ਚੁੱਕਿਆ ਨਾ ਤਾਂ ਅਕਾਲੀ ਦਲ ਉਦੋਂ ਸਾਇਲੈਂਟ ਸੀ ਕੋਈ ਬੋਲਿਆ ਕਾਂਗਰਸ ਤਾਂ ਵੈਸੇ ਹੀ ਇਹਨਾਂ ਨੇ ਹੱਥ ਸਿਲੰਡਰ ਕਰ ਰੱਖੇ ਸੀ ਤੁਸੀਂ ਦੱਸੋ ਅਸੀਂ ਇਹਨਾਂ ਨੇ ਜਿਹਨਾਂ ਦੀ ਡਿਮਾਂਡ ਕਰੀ ਬੀਜੇਪੀ ਨੇ ਕੇਜਰੀਵਾਲ ਸਾਹਿਬ ਨੇ ਉਹ ਡਿਨਾਈ ਕਰਤਾ ਜੇ ਕਿਸਾਨਾਂ ਨੂੰ ਕਿਸੇ ਤਰ੍ਹਾਂ ਦੀ ਜ਼ਰੂਰਤ ਹੈ ਕੇਜਰੀਵਾਲ ਸਾਹਿਬ ਨੇ ਉਹ ਪੂਰੀ ਦੀ ਪੂਰੀ ਹਮਾਇਤ ਕਰੀ ਅਸੀਂ ਤਾਂ ਪਹਿਲੇ ਦਿਨ ਤੋਂ ਕਿਸਾਨਾਂ ਦੇ ਨਾਲ ਖੜੇ ਤੇ ਪਹਿਲੇ ਦਿਨ ਕਿਸਾਨਾਂ ਦੇ ਨਾਲ ਪੂਰੀ ਦੀ ਪੂਰੀ ਟੀਮ ਉਹਨਾਂ ਦੇ ਨਾਲ ਸੜਕਾਂ ਤੇ ਉਤਰੀ ਹੈ ਜਗਦੀਪ ਕੰਬੋਜ ਤੁਸੀਂ ਤੁਸੀਂ ਕਿਹਾ ਕਿ ਜੋ ਕੰਮ ਅਸੀਂ ਕੀਤਾ ਕਿਸੇ ਪਾਰਟੀ ਨੇ ਨਹੀਂ ਕੀਤਾ ਵਿਧਾਨ ਸਭਾ ਵਿੱਚ ਸਾਰੇ ਜਿਹੜੇ ਬਿੱਲ ਆ ਜਾਂ ਕਾਨੂੰਨ ਬਣ ਗਏ ਆ ਜਿਹੜੇ ਉਹਨਾਂ ਦੇ ਖਿਲਾਫ ਕੋਈ ਮਤਾ ਪਾਇਆ ਸਰ ਤੁਸੀਂ ਕੰਬੋਜ ਸਾਹਿਬ ਮਤਾ ਜੀ ਵੇਖੋ ਜੋ ਕਿਹੜਾ ਮਤਾ ਸਾਰੇ ਵਿਧਾਨ ਸਭਾ ਚ ਕਾਪੀਆਂ ਪੜੀਆਂ ਗਈਆਂ ਸਰ ਕਾਪੀਆਂ ਪੜੀਆਂ ਮੈਂ ਤਾਂ ਮਤਾ ਪਾਉਣ ਦੀ ਗੱਲ ਕੀਤਾ ਮਤਾ ਪਾ ਕੇ ਰੱਦ ਕੀਤਾ ਸਰ ਤੁਸੀਂ ਆਪਦੀ ਭੂਮਿਕਾ ਨਿਭਾਈ ਹੈ ਮਹਾਰਾਜ ਮੈਨੂੰ ਇੱਕ ਗੱਲ ਦੱਸੋ ਕੇਪੀ ਸਾਹਿਬ ਜਿਹੜਾ ਕਾਨੂੰਨ ਹੈ ਜੇ ਮਤਾ ਪਾਇਆ ਕੈਂਸਲ ਹੋ ਜਾਏ ਕਲੇਰ ਸਾਹਿਬ ਇਹ ਸਾਰੇ ਦੋਹਰੀ ਰਾਜਨੀਤੀ ਹੋ ਰਹੀ ਹੈ ਕਿਸੇ ਨੂੰ ਕੁਝ ਸਮਝ ਨਹੀਂ ਆ ਰਿਹਾ ਤੁਹਾਡੇ ਤੇ ਬਹੁਤ ਉਮੀਦ ਹੈ ਤੁਸੀਂ ਆਪਦੇ ਆਪ ਨੂੰ ਸੰਘੀ ਢਾਂਚੇ ਦੀ ਹਮਾਇਤੀ ਪਾਰਟੀ ਕਹਿੰਦੇ ਹੋ ਪ੍ਰੋਫੈਸਰ ਮਨਜੀਤ ਸਿੰਘ ਵਾਰ ਵਾਰ ਕਹਿ ਰਹੇ ਆ ਕਿ ਤੁਹਾਨੂੰ ਇੱਕ ਇਹੋ ਜਿਹਾ ਇਨੀਸ਼ੀਏਟਿਵ ਲੈਣਾ ਚਾਹੀਦਾ ਜਿਹੜਾ ਕਿ ਪੂਰੇ ਦੇਸ਼ ਵਿੱਚ ਪਤਾ ਲੱਗੇ ਵੀ ਹਾਂ ਤੁਸੀਂ ਕਿਸਾਨਾਂ ਦੇ ਹੱਕ ਵਿੱਚ ਖੜੇ ਹੋ ਜਿਹੜਾ ਤੁਸੀਂ ਅਸਤੀਫਾ ਦਿੱਤਾ ਉਸ ਅਸਤੀਫੇ ਦੀ ਵੀ ਵੈਲਿਊ ਵਧੂਗੀ ਪ੍ਰੋਫੈਸਰ ਮਨਜੀਤ ਸਿੰਘ ਇਹ ਗੱਲ ਕਹਿ ਰਹੇ ਆ ਕਲੀਅਰ ਸਾਹਿਬ ਕੇਪੀ ਜੀ ਦੇਖੋ ਮੈਂ ਇਹ ਗੱਲ ਕਲੀਅਰ ਕਰਦੇ ਹਾਂ ਕਿ ਇਸ ਸਾਰੇ ਸੰਘਰਸ਼ ਦੇ ਦੌਰਾਨ ਅਗਰ ਕਿਸੇ ਪਾਰਟੀ ਨੇ ਡਟ ਕੇ ਖੜੀ ਔਰ ਕੋਈ ਵੱਡੇ ਸਟੈਪ ਚੱਕੇ ਨੇ ਤਾਂ ਉਹ ਸ਼੍ਰੋਮਣੀ ਅਕਾਲੀ ਦਲ ਹੀ ਰਹੀ ਹੈ ਵਜ਼ਾਰਤ ਛੱਡਣੀ ਅਲਾਇੰਸ ਤੋੜਨਾ ਔਰ ਉਸ ਤੋਂ ਬਾਅਦ ਤੁਸੀਂ ਅੱਗੇ ਆ ਜਾਓ ਮੈਂ ਬਾਰ ਬਾਰ ਇਹ ਗੱਲ ਕਹਿਣਾ ਕਿ ਕਿਸਾਨੀ ਸੰਘਰਸ਼ ਦੇ ਦੌਰਾਨ ਸਭ ਤੋਂ ਵੱਧ ਅਗਰ ਉੱਥੇ ਦਿੱਲੀ ਦੇ ਵਿੱਚ ਤੁਸੀਂ ਦੇਖੋਗੇ ਚਾਹੇ ਕਾਨੂੰਨੀ ਸਹਾਇਤਾ ਦੇਣੀ ਹੋਵੇ ਆਮ ਆਦਮੀ ਪਾਰਟੀ ਦਿੱਲੀ ਦੇ ਵਿੱਚ ਬੈਠੀ ਹੈ ਕੋਈ ਮੈਨੂੰ ਦੱਸ ਦੇਣਾ ਇਹਨਾਂ ਦੇ ਕੋਈ ਇਹਨਾਂ ਨੇ ਕੋਈ ਕਾਨੂੰਨੀ ਸਹਾਇਤਾ ਦਿੱਤੀ ਹੋਵੇ ਦਿੱਲੀ ਦੇ ਵਿੱਚ ਕਾਂਗਰਸ ਨੇ ਦਿੱਤੀ ਹੋਵੇ ਇਹ ਸਾਰਾ ਕੁਝ ਸ਼੍ਰੋਮਣੀ ਅਕਾਲੀ ਦਲ ਕਰ ਰਿਹਾ ਇੱਥੇ ਦਿੱਲੀ ਦੇ ਵਿੱਚ ਔਰ ਜਿੰਨਾ ਹਮੇਸ਼ਾ ਲੰਗਰ ਦੀ ਸੇਵਾ ਹੋਵੇ ਡੀ ਜੀ ਐਮ ਸੀ ਹੋਵੇ ਸ਼੍ਰੋਮਣੀ ਕਮੇਟੀ ਹੋਵੇ ਸਾਰਾ ਕੁਛ ਸ਼੍ਰੋਮਣੀ ਅਕਾਲੀ ਦਲ ਲਗਾਤਾਰ ਨਾਲ ਔਰ ਜਿੱਥੇ ਗੱਲ ਰਹੀ ਫੈਡਰਲ ਢਾਂਚੇ ਦੀ ਗੱਲ ਦੀ ਸੋ ਸ਼੍ਰੋਮਣੀ ਅਕਾਲੀ ਦਲ ਫੈਡਰਲ ਢਾਂਚੇ ਦਾ ਮਦਈ ਔਰ ਬੀਜੇਪੀ ਦੇ ਖਿਲਾਫ ਖੁੱਲ੍ਹ ਕੇ ਆਵਾਜ਼ ਚੱਕ ਰਿਹਾ ਖੁੱਲ੍ਹ ਕੇ ਮੈਦਾਨ ਦੇ ਵਿੱਚ ਆ ਔਰ ਜਿੱਥੇ ਮੁੱਦੇ ਨੇ ਮੁੱਦਿਆਂ ਦੇ ਆਧਾਰਿਤ ਰਾਜਨੀਤੀ ਕਰ ਰਹੇ ਹਾਂ ਸੋ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਸਵਾਲ ਖੜੇ ਕਰਨਾ ਇਹ ਦੋਨੋਂ ਪਾਰਟੀਆਂ ਵੱਲੋਂ ਮੈਨੂੰ ਨਹੀਂ ਲੱਗਦਾ ਕਿ ਇਸ ਟਾਈਮ ਸਹੀ ਹੈ ਔਰ ਜਿੱਥੇ ਤੱਕ ਪ੍ਰੋਫੈਸਰ ਮਨਜੀਤ ਸਿੰਘ ਜੀ ਦੀ ਗੱਲ ਹੈ ਪ੍ਰੋਫੈਸਰ ਮਨਜੀਤ ਸਿੰਘ ਜੀ ਨੂੰ ਵੀ ਮੈਂ ਦੱਸ ਦਿਆਂ ਕਿ ਸ਼੍ਰੋਮਣੀ ਅਕਾਲੀ ਦਲ ਦੇ ਅੱਜ ਦੀ ਰੈਲੀ ਤੋਂ ਬਾਅਦ ਲਗਾਤਾਰ 8 ਤਰੀਕ ਤੋਂ ਲਗਾਤਾਰ ਰੈਲੀਆਂ ਨੇ 23 ਰੈਲੀਆਂ ਇਨ ਰੋ ਨੇ ਉਹ ਸਾਰਾ ਕੁਝ ਇਦਾਂ ਹੀ ਚੱਲਣਾ ਔਰ ਚੱਲਣਾ ਔਰ ਜੋ ਗਵਰਨਰ ਸਾਹਿਬ ਦੀ ਗੱਲ ਕਰਦੇ ਨੇ ਮੈਂ ਸਿਰਫ ਕੇਪੀ ਜੀ ਇੱਕ ਗੱਲ ਪੁੱਛਣੀ ਚਾਹੁੰਦਾ ਕਿ ਕਾਂਗਰਸ ਦੇ ਪ੍ਰਵਕਤਾ ਕਹਿੰਦੇ ਨੇ ਕਿ ਜੀ ਇਹਨਾਂ ਨੇ ਮਤਾ ਪਾਸ ਕਰਤਾ ਇਹਨਾਂ ਦਾ ਮਤਾ ਗਵਰਨਰ ਸਾਹਿਬ ਨੇ ਅੱਜ ਤੱਕ ਸਾਈਨ ਨਹੀਂ ਕੀਤਾ ਅੱਜ ਵਿਧਾਨ ਸਭਾ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਸਵਾਲ ਕਿਉਂ ਨਹੀਂ ਕੀਤਾ ਗਵਰਨਰ ਨੂੰ ਕਿ ਸਾਡਾ ਮਤਾ ਤੁਹਾਡੇ ਕੋਲ ਪਿਆ ਤੁਸੀਂ ਉਹਨੂੰ ਕਿਉਂ ਨਹੀਂ ਸਾਈਨ ਕਰਦੇ ਐਡਰੈਸ ਤੇ ਬੁਲਾਇਆ ਸੀ ਇਹ ਕਹਿੰਦੇ ਨੇ ਕਿ ਕਨਸਟੀਟਿਊਸ਼ਨਲ ਆਬਲੀਗੇਸ਼ਨਸ ਨੇ ਪਰ ਗਵਰਨਰ ਸਾਹਿਬ ਇਹਨਾਂ ਨੂੰ ਦਿੱਤਾ ਹੋਇਆ ਮਤਾ ਸਾਈਨ ਨਹੀਂ ਕਰਦੇ ਐਮਐਲਏ ਦੀ ਬੇਇੱਜ਼ਤੀ ਕਰ ਰਹੇ ਨੇ ਉਹਦੇ ਬਾਰੇ ਇਹਨਾਂ ਨੇ ਕੀ ਸਵਾਲ ਕੀਤਾ ਗਵਰਨਰ ਚਲੋ ਮੈਂ ਇੱਕ ਛੋਟਾ ਬ੍ਰੇਕ ਲੈਣਾ ਬ੍ਰੇਕ ਤੋਂ ਵਾਪਸ ਆ ਕੇ ਸਵਾਲ ਹੋਵੇਗਾ ਗਵਰਨਰ ਸਾਹਿਬ ਨੂੰ ਜੀਆਂ ਕਿਹਾ ਜਾਂਦਾ ਦੂਜੇ ਪਾਸੇ ਗਵਰਨਰ ਸਾਹਿਬ ਦਾ ਵਿਰੋਧ ਕੀਤਾ ਜਾਂਦਾ ਪਾਣੀ ਦੀਆਂ ਵਿਛਾੜਾਂ ਵੱਜਦੀਆਂ ਇਸ ਤੋਂ ਬਾਅਦ ਅਗਲੇ ਪ੍ਰੋਗਰਾਮ ਐਲਾਨ ਦਿੱਤੇ ਜਾਂਦੇ ਆ ਸਾਰੇ ਪ੍ਰੋਗਰਾਮ 2022 ਨੂੰ ਦੇਖਦੇ ਪਏ ਆ ਪਰ ਕਿਸਾਨ ਦਿੱਲੀ ਦੇ ਬਾਰਡਰ 'ਤੇ ਬੈਠਾ ਇਹਨਾਂ ਨੂੰ ਦੇਖਦਾ ਪਿਆ ਕਰ ਕੀ ਰਹੇ ਆ ਕਿਹੜਾ ਕੈਪਟਨ ਜਵਾਬ ਦੇਵੇਗਾ ਪੰਜਾਬ ਨੂੰ ਵਾਪਸ ਆ ਰਹੇ ਕਿਸਾਨ ਸੰਘਰਸ਼ ਦਾ ਮੋਹਰੀ ਪੰਜਾਬ 2022 ਵਿੱਚ ਕਿਹੜੀ ਸਿਆਸਤ ਨੂੰ ਮੋਹਰੀ ਬਣੇਗਾ ਪ੍ਰੋਫੈਸਰ ਮਨਜੀਤ ਸਿੰਘ ਆਮ ਆਦਮੀ ਪਾਰਟੀ ਕਾਂਗਰਸ ਨੂੰ ਕਹਿ ਰਹੀ ਹੈ ਕੈਪਟਨ ਅਮਰਿੰਦਰ ਸਿੰਘ ਵਫਦ ਲੈ ਕੇ ਉੱਥੇ ਜਾਣ ਪ੍ਰਧਾਨ ਮੰਤਰੀ ਸਾਹਿਬ ਨੂੰ ਮਿਲਣ ਅਕਾਲੀ ਦਲ ਕਹਿ ਰਿਹਾ ਗਵਰਨਰ ਸਾਹਿਬ ਤੋਂ ਇਹ ਕਿਉਂ ਨਹੀਂ ਪੁੱਛਦੇ ਪਏ ਸਾਡੇ ਮਤੇ ਦਾ ਕੀ ਕੀਤਾ ਪ੍ਰੋਫੈਸਰ ਮਨਜੀਤ ਸਿੰਘ ਕਿਸਾਨ ਉੱਥੇ ਬੈਠੇ ਇਹਨਾਂ ਤਿੰਨਾਂ ਨੂੰ ਦੇਖਦੇ ਪਏ ਆ ਕਰ ਕੀ ਰਹੇ ਆ ਪ੍ਰੋਫੈਸਰ ਮਨਜੀਤ ਸਿੰਘ ਤੁਹਾਨੂੰ ਕੀ ਲੱਗਦਾ ਕੀ ਕਰ ਰਹੇ ਨਹੀਂ ਨਹੀਂ ਬਿਲਕੁਲ ਠੀਕ ਹੈ ਤੁਸੀਂ ਕਿ ਇੱਕ ਤੇ ਦੋਵੇਂ ਪਾਰਟੀਆਂ ਭਾਵੇਂ ਇਹ ਆਮ ਆਦਮੀ ਪਾਰਟੀ ਹੈ ਤੇ ਕਾਂਗਰਸ ਹੈ ਦੋਵੇਂ ਦਿੱਲੀ 'ਚ ਹੈਗੀਆਂ ਵੀ ਉੱਥੇ ਘੇਰਾਬੰਦੀ ਕਰਨ ਤਾਂ ਇੱਥੋਂ ਜੇ ਨਹੀਂ ਜਾ ਸਕਦੇ ਬਾਰਡਰ ਦੇ ਵਿੱਚ ਜੇ ਰਾਹ ਤੋਂ ਜਾਣਾ ਔਖਾ ਆ ਤੇ ਉੱਥੇ ਬੈਠੀਆਂ ਪਾਰਟੀਆਂ ਉੱਥੇ ਤੇ ਆਪਣਾ ਉਦਮ ਮਚਾ ਸਕਦੀਆਂ ਅਕਾਲੀ ਦਲ ਉੱਥੇ ਜਿੰਨਾ ਕੁ ਹੈਗਾ ਮੈਂ ਦੇਖਿਆ ਇਹ ਗੱਲ ਦੀ ਸਾਰੇ ਪਾਸੇ ਪ੍ਰੇਜ਼ ਹੋਈ ਹੈ ਮਨਜਿੰਦਰ ਸਿੰਘ ਸਰਸਾ ਦੀ ਕਿ ਉਹਨਾਂ ਨੇ ਕਾਫੀ ਵੱਡੇ ਪੱਧਰ ਤੇ ਲੰਗਰ ਲਾ ਕੇ ਈਵਨ ਮੂਵਮੈਂਟ ਦੇ ਵਿੱਚ ਵੀ ਜਿੱਥੇ ਜਿੱਥੇ ਬੈਰੀਕੇਡ ਰਿਪਰੈਸ਼ਨ ਦੇ ਸਾਹਮਣੇ ਉਹਨਾਂ ਨੇ ਕਾਫੀ ਚੰਗਾ ਕੰਮ ਕੀਤਾ ਔਰ ਇਹ ਲੋਕਾਂ 'ਚ ਕਿਸਾਨਾਂ 'ਚ ਮੈਂ ਕੱਲ੍ਹ ਹੀ ਜਾ ਕੇ ਆਇਆ ਸਾਰੇ ਲੀਡਰਾਂ ਨੂੰ ਮਿਲ ਕੇ ਇਕੱਲੇ ਇਕੱਲੇ ਨਾਲ ਮੀਟਿੰਗਾਂ ਕਰਨ ਤੋਂ ਬਾਅਦ ਸਾਡੀ ਟੀਮ ਗਈ ਸੀ ਔਰ ਇਸ ਗੱਲ ਦਾ ਚਰਚਾ ਤੇ ਐਪਰੀਸੀਏਸ਼ਨ ਹੈਗੀ ਹੈ ਜਿੱਥੋਂ ਤੱਕ ਜੇ ਅੱਛਾ ਦੂਸਰੀ ਸਾਡੀ ਪੰਜਾਬ ਸਟੇਟ ਕੇਪੀ ਸਿੰਘ
ਬਾਰਡਰ ਸਟੇਟ ਆ, ਥੋੜੀ ਸੈਂਸਿਟਿਵ ਆ, ਇੱਕ ਆਪਣਾ ਇਹਨਾਂ ਦੀਆਂ ਡੈਮੋਗ੍ਰਾਫਿਕ ਕੰਪੋਜੀਸ਼ਨ ਵੀ ਇਹੋ ਜਿਹੀ ਆ। ਤੇ ਮੋਦੀ ਸਰਕਾਰ ਦੇ ਹਮੇਸ਼ਾ ਮਨ ਵਿੱਚ ਇਹ ਆ ਕਿ ਕਾਂਗਰਸ ਆ ਜੀ ਉਹਨਾਂ ਨੂੰ ਕੋਈ ਬਹੁਤੀ ਬੁਰੀ ਨਹੀਂ ਲੱਗਦੀ, ਆਮ ਆਦਮੀ ਪਾਰਟੀ ਆ ਜੀ ਉਹਨਾਂ ਨੂੰ ਲੱਗਦਾ ਇਹ ਵੀ ਸਾਡੇ ਹਿਸਾਬ ਨਾਲ ਚੱਲ ਹੀ ਪੈਂਦੇ ਆ, ਕੋਈ ਬਹੁਤਾ ਤੰਗ ਨਹੀਂ ਕਰਦੇ। ਅਕਾਲੀ ਦਲ ਜਿਵੇਂ ਤੋੜ ਕੇ ਵਿਛੋੜਾ ਨਿਕਲਿਆ, ਇਹਨਾਂ ਦੇ ਉਹ ਟਾਰਗੇਟ ਤੇ ਹੈ। ਪਰ ਮੈਂ ਇਸੇ ਗੱਲ ਕਰਕੇ ਕਹਿੰਦਾ ਕਿ ਜੇ ਤੁਸੀਂ ਕੁਰਬਾਨੀ ਕੀਤੀ ਤੇ ਫਿਰ ਬਹਿਣਾ ਨਹੀਂ ਸੀ ਚਾਹੀਦਾ। ਹੁਣ ਦੀਆਂ ਰੈਲੀਆਂ ਤੁਸੀਂ ਕਰੋਗੇ ਤੇ ਲੋਕਾਂ ਨੇ ਇਹਨਾਂ ਰੈਲੀਆਂ ਦੇ ਮੀਨਿੰਗ ਹੋਰ ਕੱਢਣੇ ਆ। ਜਿੱਦਣ ਦੇ ਤੁਸੀਂ ਟੁੱਟ ਕੇ ਬਾਹਰ ਆਏ ਆ, ਤੇ ਤੁਹਾਨੂੰ ਉੱਥੇ ਦਿੱਲੀ ਵੱਲ ਨੂੰ ਆਪਣਾ 10,000 ਬੰਦੇ ਦਾ ਝੰਡੇ ਬੁੰਗੇ ਲੈ ਕੇ ਅੱਗੇ ਹਾਥੀ ਘੋੜੇ ਲੈ ਕੇ ਤੁਸੀਂ ਜੇ ਮਾਰਚ ਕੱਢ ਦੇ ਤੇ ਲੋਕਾਂ ਨੂੰ ਲੱਗਣਾ ਲੈ ਵੀ ਹੁਣ ਉਹ ਅਕਾਲੀ ਦਲ ਨਹੀਂ ਰਿਹਾ, ਪੁਰਾਣੇ ਰੂਪ 'ਚ ਆ ਗਿਆ। ਤੁਸੀਂ ਉਹ ਵੇਲਾ ਖੰਜਾ ਚੁੱਕੇ ਆ ਔਰ ਲੋਕਾਂ ਦੇ ਮਨ 'ਚ ਇਹ ਬਣ ਗਿਆ ਕਿ ਤੁਸੀਂ ਇਸ ਗੱਲ ਨੂੰ ਇਸ ਕਰਕੇ ਕਰਦੇ ਆ ਤੇ ਕਿਤੇ ਨਾ ਕਿਤੇ ਕੋਈ ਹਾਂ ਡਰ ਪਾਓ ਲੀਡਰਸ਼ਿਪ ਦੇ ਉੱਤੇ ਹੈ, ਇਸ ਕਰਕੇ ਤੁਸੀਂ ਆਪਣਾ ਖੁੱਲ ਕੇ ਮੈਦਾਨ ਦੇ ਵਿੱਚ ਕਿਸਾਨਾਂ ਦੇ ਹੱਕ 'ਚ ਨਹੀਂ ਆਏ। ਦੇਖੋ ਇਹ ਗੱਲ ਠੀਕ ਹੈ ਕਿ ਤੁਹਾਨੂੰ ਸਟੇਜ ਨਹੀਂ ਸਾਂਝੀ ਕਰਨ ਦਿੰਦੇ, ਇਹ ਤੇ ਗੱਲ ਪਤਾ ਆ, ਪਰ ਤੁਸੀਂ ਇੰਡੀਪੈਂਡੈਂਟਲੀ ਜਿਵੇਂ ਹੁਣ ਬਾਕੀ ਸੂਬਿਆਂ 'ਚ ਹੋਣਾ ਸ਼ੁਰੂ ਹੋ ਗਿਆ ਤੇ ਹੁਣ ਤੁਸੀਂ ਕੇਜਰੀਵਾਲ ਨੇ ਵੀ ਮੇਰਠ 'ਚ ਵੀ ਰੈਲੀ ਕਰ ਲਈ, ਇੱਥੇ ਵੀ ਕਰ ਲੈਣ, ਹੁਣ ਜੇ ਸ਼ੁਰੂ ਕਰੋਗੇ ਤੇ ਉਹਦੇ ਅਰਥ ਹੋਰ ਹੋਣਗੇ। ਇੱਕ ਗੱਲ ਮੈਂ ਲਾਸਟ ਕਹਿਣੀ ਚਾਹੁੰਦਾ ਹਾਂ ਨਿੱਕੀ ਜਿਹੀ, ਜਿਹੜੀ ਸਾਡੇ ਜਿਹੜੇ ਦੇ ਤੇ ਅੱਜ ਅਸੀਂ ਡਿਸਕਸ਼ਨ ਕਰ ਰਹੇ ਹਾਂ, ਮੇਰੀ ਪਰਸੈਪਸ਼ਨ ਇਹ ਹੈ ਕੇਪੀ ਸਿੰਘ ਕਿ ਇਹ ਇੱਕ ਬੜੀ ਆਰਕੈਸਟਰਡ ਪਰੇਡ ਬਣ ਕੇ ਰਹਿ ਗਿਆ ਮੀਡੀਆ ਦੇ ਸਾਹਮਣੇ। ਸਾਰੀਆਂ ਪਾਰਟੀਆਂ ਉਹ ਕਹਿੰਦੇ ਆ ਕਿ ਕਦੀ ਕੋਈ ਸਾਈਕਲ ਤੇ ਚੜ੍ਹ ਕੇ ਆ ਜਾਂਦਾ, ਕਿਤੇ ਜਲ ਤੋਪਾਂ, ਇਹ ਸਾਰੀ ਸੁਪਰਫੀਸ਼ੀਅਲ ਮੀਡੀਆ ਦੀਆਂ ਹੈਡਲਾਈਨਸ ਬਟੋਰਨ ਤੋਂ ਸਿਵਾਏ ਕੁਛ ਨਹੀਂ ਹੈ। ਜੇ ਸੀਰੀਅਸ ਪਾਰਟੀਆਂ ਹੁਣ ਲੋਕਾਂ ਨੂੰ ਦੇਖਦਾ, ਇਹਨਾਂ ਨੂੰ ਆਪਣਾ ਪੂਰਾ ਠੋਕ ਕੇ ਆਪਣੇ ਪੈਰਲਲ ਬਜਟ ਰੱਖਣੇ ਚਾਹੀਦੇ ਆ। ਕੌਣ ਰੋਕਦਾ ਇਹਨਾਂ ਨੂੰ ਉੱਥੇ ਡਿਸਕਸ਼ਨ ਕਰਨੀ ਚਾਹੀਦੀ, ਨਾਰੇ ਲਾਓ, ਬਾਈਕਾਟ ਕਰੋ, ਇਹਦਾ ਕੋਈ ਅਰਥ ਨਹੀਂ। ਖਿੱਚ ਕੇ ਪਾਰਟੀ ਰੂਲਿੰਗ ਨੂੰ ਲਿਆਓ ਉੱਥੇ ਕਿ ਤੁਸੀਂ ਸਾਡੀਆਂ ਆ ਜਿਹੜੀਆਂ ਗੱਲਾਂ ਆ, ਸਾਡੇ ਕੋਲ ਆਹ ਬਜਟ ਆ, ਆਹ ਰਿਸੋਰਸਿਸ ਆ, ਕਿਉਂ ਨਹੀਂ ਕੀਤਾ। ਮੇਰਾ ਖਿਆਲ ਬਹਿਸ ਨੂੰ ਲੰਬਾ ਕਰਨਾ, ਸੈਸ਼ਨ ਨੂੰ 20 ਦਿਨ ਲਈ ਚਲਾਉਣਾ, ਕਰਾਓ ਕਰੋ, ਜੇ ਨਹੀਂ ਸੈਸ਼ਨ 20 ਦਿਨ ਲਈ ਚੱਲਦਾ, ਇਹ ਤੁਹਾਡੇ ਅਧਿਕਾਰ ਆ, ਤੁਸੀਂ ਉਸ ਨੂੰ ਵੀ ਬਹੁਤਾ ਅਸਰਟ ਵਿਰੋਧੀ ਪਾਰਟੀਆਂ ਨਹੀਂ ਕਰ ਰਹੀਆਂ। ਹਾਂ ਮਿਸਟਰ ਕਲੇਰ, ਜਵਾਬ ਦਿਓ ਫਟਾਫਟ। ਨਹੀਂ ਕੇ ਪੀ ਜੀ, ਬਿਲਕੁਲ ਕਰ ਰਹੇ ਹਾਂ, ਔਰ ਸਰਕਾਰ ਤੋਂ ਤਾਂ ਜਵਾਬ ਲੈ ਕੇ ਹਟਾਂਗੇ। ਇਹ ਸੈਸ਼ਨ ਹੈ, ਇਹ ਪਹਿਲੇ ਛੋਟੇ ਛੋਟੇ ਸੈਸ਼ਨ ਰੱਖਦੇ, ਚਲੋ ਫਿਰ ਵੀ 10 ਦਿਨ ਦਾ, ਔਰ 10 ਦਿਨ ਦੇ ਸੈਸ਼ਨ ਦੇ ਵਿੱਚ ਅਸੀਂ ਸਿੱਧੀ ਇਹ ਸਪਸ਼ਟ ਗੱਲ ਕਹਿੰਦੇ ਹਾਂ ਕਿ 4.5 ਸਾਲ ਹੋ ਗਏ, ਤੁਸੀਂ ਵਾਅਦੇ ਜਿਹੜੇ ਕੀਤੇ ਸੀ ਉਹਦੇ 'ਚੋਂ 0 ਵੀ ਨਹੀਂ ਪੂਰੇ ਕੀਤੇ, 0, ਤਾਂ ਅੱਗੇ ਕਿਵੇਂ ਵਧਾਂਗੇ ਆਪਾਂ? ਸੋ ਇਹ ਵਾਅਦੇ ਤਾਂ ਪੂਰੇ ਕਰਾਉਣੇ। ਕਿਸਾਨੀ ਇੱਕ ਬਹੁਤ ਵੱਡਾ ਮੁੱਦਾ, ਪਰ ਕਿਸਾਨੀ ਦੇ ਨਾਲ ਨਾਲ ਜਿਹੜੇ ਸਟੇਟ ਦੇ ਦੂਜੇ ਮੁੱਦੇ ਨੇ, ਸਰਕਾਰ ਨੂੰ ਇਹਦੇ ਬਾਹਰ ਭੱਜਣ ਨਹੀਂ ਦੇਵਾਂਗੇ, ਇਕੱਲੀ ਇਕੱਲੀ ਗੱਲ ਦਾ ਜਵਾਬ ਲਵਾਂਗੇ। ਨਹੀਂ ਪ੍ਰੋਫੈਸਰ ਮਜੀਤ ਸਿੰਘ, ਇੱਕ ਸਵਾਲ ਤੁਹਾਡੇ ਤੇ ਕਰ ਰਿਹਾ ਵੀ ਤੁਸੀਂ 8 ਮਾਰਚ ਨੂੰ ਸਾਰੇ ਅਸੈਂਬਲੀ ਹਲਕਿਆਂ ਦੇ ਵਿੱਚ ਤਾਂ ਰੈਲੀਆਂ ਕਰਨੀਆਂ, ਉੱਥੇ ਮੁਜ਼ਾਹਰੇ ਕਰਨੇ ਆ, ਅਸੀਂ ਕਲੀਅਰ, ਉਹ ਕਹਿ ਰਹੇ ਆ ਕਿ ਤੁਸੀਂ ਦੇਸ਼ ਭਰ ਦੇ ਵਿੱਚ ਮੁਹਿੰਮ ਕਿਉਂ ਨਹੀਂ ਛੇੜਦੇਗੇ? ਕੇਪੀ ਜੀ, ਮੈਂ ਤੁਹਾਨੂੰ ਫਿਰ ਇੱਕ ਗੱਲ ਕਲੀਅਰ ਕਰ ਦਿੰਦਾ ਕਿ ਇਹ ਹੁਣ ਦਾ ਜਿਹੜਾ ਮਾਹੌਲ ਹੈ, ਅੱਜ ਤੋਂ 20-25 ਦਿਨ ਪਹਿਲਾਂ ਇਹ ਨਹੀਂ ਸੀ। ਕਿਸਾਨ ਜਥੇਬੰਦੀਆਂ ਬੁਰਾ ਮਨਾਉਂਦੀਆਂ ਸੀ, ਕੋਈ ਵੀ ਪੈਰਲਲ ਪ੍ਰੋਗਰਾਮ ਕਰਦਾ ਸੀ ਤਾਂ ਇਹ ਉਸ ਗੱਲ ਦਾ ਬੁਰਾ ਮਨਾਉਂਦੇ ਸੀ, ਔਰ ਜਦਕਿ ਅਸੀਂ ਪਹਿਲੇ ਦਿਨ ਤੋਂ ਕਹਿੰਦੇ ਹਾਂ ਕਿ ਕਿਉਂ ਇਹਨੂੰ ਆਪਾਂ ਸੀਮਤ ਕਰੀਏ, ਇਹ ਸਭ ਦੀ ਲੜਾਈ ਹੈ, ਇਹ ਹਰ ਹਰ ਦੀ ਜਨ ਜਨ ਦੀ ਲੜਾਈ ਹੈ, ਸਭ ਨੂੰ ਲੜਨੀ ਚਾਹੀਦੀ ਹੈ। ਪਰ ਉਸ ਟਾਈਮ ਉਹਨਾਂ ਦੀ ਇਹ ਇੱਕ ਕਾਲ ਸੀ ਕਿ ਕੋਈ ਵੀ ਸਾਡੇ ਪੈਰਲਲ ਪ੍ਰੋਗਰਾਮ, ਠੀਕ, ਤੁਸੀਂ ਗਲਤੀ ਕੀਤੀ, ਤੁਸੀਂ ਇੱਕ ਮਿੰਟ ਪ੍ਰਸਮਜੀਤ ਸਿੰਘ, ਪ੍ਰਸਮਜੀਤ ਸਿੰਘ ਇੱਕ ਮਿੰਟ, ਕਲੀਅਰ ਸਾਹਿਬ, ਤੁਸੀਂ ਗਲਤੀ ਕੀਤੀ ਆ ਜਿਹੜੇ ਟਰੈਕਟਰ ਮਾਰਚ ਕੱਢੇ ਸੀਗੇ ਤਖਤਾਂ ਤੋਂ, ਗਲਤੀ ਕੀਤੀ ਤੁਸੀਂ? ਕੋਈ ਗਲਤੀ ਨਹੀਂ ਕੀਤੀ ਜੀ, ਟਰੈਕਟਰ ਮਾਰਚ ਜੋ ਪੈਰਲਲ ਪ੍ਰੋਗਰਾਮ ਸੀ ਸਰ, ਹੋਰ ਕੀ ਸੀ ਉਹ? ਔਰ ਸਫਲ ਟਰੈਕਟਰ ਮਾਰਚ ਸੀਗਾ, ਸਾਡੀ ਕੋਈ ਗਲਤੀ ਨਹੀਂ। ਉਹ ਪੈਰਲਲ ਪ੍ਰੋਗਰਾਮ ਨਹੀਂ ਸੀ ਕਲੀਅਰ ਸਰ? ਨਹੀਂ, ਉਸ ਟਾਈਮ ਤੇ ਉਹ ਪੈਰਲਲ ਪ੍ਰੋਗਰਾਮ ਨਹੀਂ ਸੀਗਾ। ਉਸ ਤੋਂ ਬਾਅਦ ਜਦੋਂ ਦਿੱਲੀ ਦਾ ਮੋਰਚਾ ਸ਼ੁਰੂ ਹੋਇਆ, ਉਸ ਤੋਂ ਬਾਅਦ ਇਹ ਗੱਲ ਫੇਰ ਦੂਜੇ ਪਾਸੇ ਨੂੰ ਚਲੀ। ਹਾਂ ਹਾਂ ਮਿਸਟਰ ਕੰਬੋਜ, ਦੇਖੋ ਜਿੱਦਣ ਪਹਿਲੀ 25 ਤਰੀਕ ਨੂੰ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ, ਉਦੋਂ ਵੀ ਸ਼੍ਰੋਮਣੀ ਅਕਾਲੀ ਦਲ ਸੀ ਜਿਨ੍ਹਾਂ ਨੇ ਬਰਾਬਰ ਕਿਸਾਨ ਯੂਨੀਅਨ ਦੇ ਤੰਬੂ ਕੱਢ ਕੇ ਧਰਨਾ ਚੱਕਾ ਜਾਮ ਕਰਿਆ। ਉਹ ਤਾਂ ਪਹਿਲੇ ਹੀ ਪੰਜਾਬ ਬੰਦ ਸੀ, ਤੁਸੀਂ ਕਿਹੜੇ ਚੱਕਾ ਜਾਮ ਕਰ ਰਹੇ ਸੀ? ਮੈਨੂੰ ਇਹ ਨੀ ਸਮਝ ਆਉਂਦੀ ਇਹਨਾਂ ਦੀ ਅਕਾਲੀ ਦਲ ਦੀ, ਤੁਹਾਡੀ ਦੇਣ ਹੈ ਕਾਂਗਰਸ ਤੇ ਅਕਾਲੀ ਦਲ ਦੀ, ਜਿਨ੍ਹਾਂ ਨੇ ਹਾਈ ਪਾਵਰ ਕਮੇਟੀਆਂ ਦੇ ਮੈਂਬਰ ਹੋ ਕੇ ਕੋਈ ਵਜ਼ੀਰੀਆਂ ਦੇ ਵਿੱਚ ਮੂੰਹ ਭਾਗੀਆਂ 'ਚ ਪੰਜਾਬ ਦੇ ਲੋਕਾਂ ਨੂੰ, ਸਾਰੇ ਹਿੰਦੁਸਤਾਨ ਦੇ ਕਿਸਾਨਾਂ ਨੂੰ ਡੋਬਿਆ, ਇਹਦੇ ਤੁਹਾਡਾ ਦੋਵਾਂ ਪਾਰਟੀਆਂ ਦਾ ਬਹੁਤ ਵੱਡਾ ਯੋਗਦਾਨ ਹੈ। ਸੋ ਵਾਹਿਗੁਰੂ ਕਿਰਪਾ ਕਰੂਗਾ, ਜੋ ਪੰਜਾਬ ਦੇ ਲੋਕਾਂ ਨਾਲ, ਹਿੰਦੁਸਤਾਨ ਦੇ ਲੋਕਾਂ ਨਾਲ ਕਰਿਆ, ਉਹਦਾ ਹਰਜਾਨਾ ਤਾਂ ਤੁਹਾਨੂੰ ਭੁਗਤਣਾ ਹੀ ਪਊਗਾ ਕਿਸਾਨਾਂ ਨੂੰ। ਨੋਟੀਫਿਕੇਸ਼ਨ ਤੁਹਾਡੀ ਭੁੱਲੇ ਨਹੀਂਗੇ ਜੀ, ਪੰਜਾਬ ਦੇ ਲੋਕ ਸਭ ਤੋਂ ਪਹਿਲਾਂ ਜੋ ਮਰਜ਼ੀ ਕਹਿ ਲਓ ਕਲੇਰ ਸਾਹਿਬ, ਪਹਿਲਾਂ ਨੋਟੀਫਿਕੇਸ਼ਨ ਦੀ ਗੱਲ ਛੱਡੋ, ਹਿੰਦੁਸਤਾਨ ਦਾ ਕਾਨੂੰਨ ਹੈ, ਪਰ ਨੇ ਕਿਸਾਨਾਂ ਤੇ ਹੱਕ ਤੇ ਕੀਤੀ ਹੋਵੇ, ਇੱਕ ਬਾਜ਼ਾਰ ਜਾਮ ਕੀਤਾ ਹੋਵੇ, ਤੁਸੀਂ ਜਿੱਦੇ ਤਾਈਂ ਕਾਨੂੰਨ ਆ ਜਾਂਦੇ, ਤੁਸੀਂ ਕਲੇਰ ਸਾਹਿਬ ਜਿੱਦੇ ਦਾ ਕਾਨੂੰਨ ਪਾਸ ਨਹੀਂ ਹੋਇਆ ਉਦੋਂ ਤੱਕ ਤੁਸੀਂ ਅਸਤੀਫਾ ਨਹੀਂ ਦਿੱਤਾ, ਤੁਸੀਂ ਇਹਨੂੰ ਗੁੰਮਰਾਹ ਨਾ ਕਰੋ। ਤੁਸੀਂ ਕੈਬਨਿਟ ਦੇ ਤਿਆਰ ਕਰਾਇਆ, ਤੁਸੀਂ ਕਾਨੂੰਨ ਤਿਆਰ ਕਰਾਇਆ, ਕਾਨੂੰਨ ਨੂੰ ਪਾਸ ਕਰਾਇਆ, ਕਾਨੂੰਨ ਨੂੰ ਲਾਗੂ ਕਰਾਇਆ, ਉਸ ਤੋਂ ਬਾਅਦ 2 ਘੰਟਿਆਂ ਵਜਾ ਕਿਸ਼ਤੀ ਭਰਤਾ, ਤੁਹਾਡਾ ਜ਼ਮੀਰ ਜਾ ਕੇ ਲੋਕਾਂ ਨੇ ਪੰਜਾਬ 'ਚ ਨਹੀਂ ਵੜਨ ਦੇ। ਠੀਕ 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 ਇੱਕ ਮਿੰਟ ਪਲੀਜ਼, ਰੋਪੜ ਸਾਹਿਬ ਤੁਹਾਡੇ ਕੋਲੇ ਫਿਰ ਸਰ ਉਹੀ ਆਖਰੀ
ਇਹ ਮੁਜ਼ਾਰੇ ਕਰਨ ਨਾਲ ਪ੍ਰਸਮ ਅਜੀਤ ਸਿੰਘ ਕਹਿੰਦੇ ਕੁਛ ਨਹੀਂ ਹੋਣਾ ਗਾ, ਮੁਜ਼ਾਰੇ ਸਰ ਤੁਸੀਂ ਕਰਕੇ ਬਾਕੀ ਪਾਰਟੀਆਂ ਦੇ ਬਰਾਬਰ ਆਪਦੇ ਆਪ ਨੂੰ ਖੜਾ ਮਹਿਸੂਸ ਕਰਾਉਣਾ ਚਾਹੁੰਦੇ ਹੋ ਰੋਪੜ ਸਾਹਿਬ? ਰੋਪੜ ਸਾਹਿਬ ਤੁਹਾਡੇ 'ਤੇ ਸਿੱਧਾ ਸਵਾਲ ਹੈ, ਇਹ ਡੈਡ ਲੋਕ ਤੜਵਾਓ, ਕੈਪਟਨ ਸਾਹਿਬ ਉੱਥੇ ਜਾਣ ਅਤੇ ਗੱਲਬਾਤ ਕਰਨ ਪ੍ਰਧਾਨ ਮੰਤਰੀ ਸਾਹਿਬ ਨਾਲ। ਰੋਪੜ ਸਾਹਿਬ ਇਹਦਾ ਕੀ ਜਵਾਬ ਦਿਓਗੇ ਸਰ? ਦੇਖੋ ਗੱਲ ਇਹ ਹੈਗੀ, ਜਦੋਂ ਮੈਂ ਤੁਹਾਨੂੰ ਪਹਿਲਾਂ ਬੜੀ ਕਲੈਰਿਟੀ ਨਾਲ ਗੱਲ ਕਰ ਚੁੱਕਿਆ, ਆਲਰੇਡੀ ਕਾਂਗਰਸ ਪਾਰਟੀ ਨੇ ਜੇ ਮਤੇ ਪਾ ਕੇ ਭੇਜਿਆ ਰਾਸ਼ਟਰਪਤੀ ਨੂੰ ਤਾਂ ਉਹ ਵੀ ਜਿਹੜੇ ਨੇ ਉਹ ਡੈਡਲੋਕ ਤੋੜਨ ਵਾਸਤੇ ਹੀ ਨੇ। ਔਰ ਜੇ ਪਹਿਲਾਂ ਦੋ ਵਾਰ ਵਿਧਾਨ ਸਭਾ ਦਾ ਸੈਸ਼ਨ ਇਸ ਤੋਂ ਬਾਅਦ ਇੱਕ ਵਾਰ ਫਿਰ ਬੁਲਾਇਆ ਜਾਊਗਾ ਇਸ ਕਿਸਾਨੀ ਮੁੱਦਿਆਂ ਦੇ ਉੱਤੇ, ਪਰ ਮੈਂ ਦੋ ਤਿੰਨ ਗੱਲਾਂ ਹੋਰ ਕਲੀਅਰ ਕਰਨੀਆਂ ਚਾਹੂੰਗਾ। ਜਿਹੜੀ ਇਹ ਗੱਲ ਕਹਿ ਰਹੇ ਨਾ ਮੇਰੇ ਬੁਲਾਰੇ ਸਾਥੀ ਵੀ ਗਵਰਨਰ ਵਾਲੀ ਗੱਲ, ਗਵਰਨਰ ਦੇ ਅੱਜ ਭਾਸ਼ਣ ਸੁਣ ਲਿਓ, ਗਵਰਨਰ ਨੇ ਕੀ ਕਿਹਾ। ਉਹ ਵੀ ਆਪਾਂ ਵਿਰੋਧੀ ਗੱਲਾਂ ਨੇ, ਕਿਉਂਕਿ ਉਹ ਕੰਸਟੀਟਿਊਸ਼ਨ ਐਬਲੀਗੇਸ਼ਨ ਹੁੰਦੀ ਹੈ। ਅੱਜ ਗਵਰਨਰ ਸਾਹਿਬ ਨੇ ਉਹ ਖੇਤੀ ਬਿੱਲਾਂ ਦੇ ਖਿਲਾਫ ਵੀ ਬੋਲੇ ਨੇ, ਗਵਰਨਰ ਸਾਹਿਬ ਆਪਦੇ ਅੱਜ ਭਾਸ਼ਣ ਦੇ ਵਿੱਚ ਜਿਹੜਾ ਅੱਜ ਉਹਨਾਂ ਨੇ ਸੈਸ਼ਨ ਦੇ ਵਿੱਚ ਜਾਖੜ ਸਾਹਿਬ ਨੂੰ ਪਹਿਲਾਂ ਹੀ ਯਾਦ ਕਰ ਇਸ ਕਰਕੇ ਇੱਕ ਮਿੰਟ ਦਾ ਕਿਉਂ ਕੋਲ ਮੈਂ ਤੁਹਾਡੀ ਗੱਲ 'ਚ ਬੋਲਦਾ ਨਹੀਂ, ਤੁਸੀਂ ਆਪੇ ਤੂੰ ਮੈਂ ਕਰ ਲਿਓ ਨਾ ਕਲੇਰ ਸਾਹਿਬ ਨਾਲ, ਮੈਂ ਕਿਉਂ ਰੋਕਦਾ, ਮੈਂ ਤਾਂ ਬੋਲਿਆ ਨਹੀਂ ਉਦੋਂ ਵੀ। ਦੂਜੀ ਗੱਲ ਕਲੇਰ ਸਾਹਿਬ ਨੇ ਮੇਰੇ ਜਿਹੜੀ ਗੱਲ ਕਲੇਰ ਸਾਹਿਬ ਕਹਿ ਰਹੇ ਨੇ ਨਾ ਵੀ ਇਹ ਬਾਰ ਬਾਰ ਗੱਲ ਕਰ ਰਹੇ ਨੇ ਵੀ ਕਿਸਾਨੀ ਮੂਵਮੈਂਟ ਨੂੰ ਘਟਾ ਕੇ ਦੇਖਣ ਦੀ ਗੱਲ ਕਰ ਰਹੇ ਨੇ, ਇਹਨਾਂ ਨੇ ਦੋ ਵਾਰ ਰਿਪੀਟ ਕੀਤਾ, ਅਸੀਂ ਪਹਿਲੀ ਵਾਰ ਰਿਐਕਟ ਵੀ ਨਹੀਂ ਕੀਤਾ ਵੀ ਸਾਡਾ ਸਭ ਤੋਂ ਵੱਧ ਵਰਕਰ ਉੱਥੇ ਹੈ। ਦੇਖੋ ਉੱਥੇ ਕਿਸੇ ਕੋਈ ਪੋਲੀਟੀਕਲ ਪਾਰਟੀ ਦਾ ਵਰਕਰ ਨਹੀਂ, ਉੱਥੇ ਪੰਜਾਬ ਦੇ ਕਿਸਾਨ ਨੇ। ਦੂਜੀ ਗੱਲ ਜਿਹੜੇ ਸਾਡੇ ਗੋਲਡੀ ਜੀ ਕਹਿ ਰਹੇ ਨੇ ਨਾ, ਇਹ ਜਦੋਂ 2017 ਦੇ ਇਲੈਕਸ਼ਨ ਤੋਂ ਪਹਿਲਾਂ ਕੇਜਰੀਵਾਲ ਸਾਹਿਬ ਪੰਜਾਬ ਆਉਂਦੇ ਹੁੰਦੇ ਸੀ, ਸ਼ਹੀਦ ਹੋ ਗਿਆ ਕਰੋੜ ਰੁਪਇਆ ਐਲਾਨ ਕਰਕੇ, ਇਹਨਾਂ ਦੀ ਜੂਹਾਂ ਦੇ ਵਿੱਚ 200 ਤੋਂ ਵੱਧ ਕਿਸਾਨ ਸ਼ਹੀਦ ਹੋ ਗਏ। ਗੋਲਡੀ ਜੀ ਇੱਕ ਮਿੰਟ, ਰੋਪੜ ਸਾਹਿਬ ਇਹਦਾ ਨਾ ਕਰੋ, ਰੋਪੜ ਸਾਹਿਬ ਸਦੇਸ਼ ਰੋਪੜ ਪਲੀਜ਼ ਲੋਕ ਬੜੇ ਸਿਆਣੇ ਆ ਸਰ, ਦਰਸ਼ਕ ਸਾਡੇ ਬੜੇ ਸਿਆਣੇ, ਏਦਾਂ ਕੋਈ ਫਾਇਦਾ ਨੀ, ਤੁਹਾਨੂੰ ਸਾਰੇ ਸੁਣਦੇ ਪਏ ਤੁਹਾਨੂੰ। ਇੱਕ ਮਿੰਟ ਗੋਲਡੀ ਕੰਬੋਜ, ਦਰਸ਼ਕ ਸਦੇਸ਼ ਰੋਪੜ, ਗੋਲਡੀ ਕੰਬੋਜ ਇੱਕ ਮਿੰਟ, ਇਹਨਾਂ ਆਡੀਓ ਬੰਦ ਕਰੋ, ਆਡੀਓ ਬੰਦ ਕਰੋ, ਇਹਨਾਂ ਦਾ ਆਡੀਓ ਬੰਦ ਕਰੋ, ਆਡੀਓ ਬੰਦ ਕਰੋ। ਪ੍ਰਸਮਜੀਤ ਸਿੰਘ ਇੱਥੇ ਮੁੱਦਾ ਉੱਠਿਆ ਸ਼ਰਧਾਂਜਲੀ ਵਾਲਾ, ਸ਼ਹੀਦਾਂ ਵਾਲਾ। ਪ੍ਰਸਮਜੀਤ ਸਿੰਘ ਮੈਂ ਲਾਸਟ ਕਮੈਂਟ ਤੁਹਾਡੇ ਤੋਂ ਲੈਣਾ ਚਾਹੁੰਦਾ, ਇਹ ਸਾਰੀਆਂ ਪਾਰਟੀਆਂ ਆਪਦੇ ਤਰੀਕੇ ਨਾਲ ਇਸ ਕਿਸਾਨ ਸੰਘਰਸ਼ ਨੂੰ ਵਰਤਦੀਆਂ ਵੀ ਪਈਆਂ। ਪ੍ਰਸਮਜੀਤ ਸਿੰਘ ਮੈਨੂੰ ਇਹਨੂੰ ਕਹਿਣ ਵਿੱਚ ਕੋਈ ਹਰਜ ਨਹੀਂ। ਸਦਨ ਦੇ ਵਿੱਚ ਪਹਿਲੇ ਦਿਨ ਜਿਹੜੀਆਂ ਸ਼ਰਧਾਂਜਲੀਆਂ ਦਿੱਤੀਆਂ ਗਈਆਂ ਉਹਦੇ ਵਿੱਚ ਕਿਸਾਨਾਂ ਨੂੰ ਵੀ ਸ਼ਰਧਾਂਜਲੀਆਂ ਦਿੱਤੀਆਂ ਗਈਆਂ। ਇਸ ਤੋਂ ਪਹਿਲਾਂ ਜਿਹੜੇ ਤਿੰਨ ਸੈਸ਼ਨ ਚੱਲਦੇ ਰਹੇ ਉਹਦੇ ਵਿੱਚ ਕਿਸਾਨ ਖੁਦਕੁਸ਼ੀਆਂ ਦਾ ਮੁੱਦਾ ਗੂੰਜਦਾ ਰਿਹਾ, ਉਦੋਂ ਇਹ ਮੰਗ ਕੀਤੀ ਜਾਂਦੀ ਰਹੀ ਵਾਰ ਵਾਰ ਕਿ ਇਹਨਾਂ ਨੂੰ ਸ਼ਰਧਾਂਜਲੀ ਕਿਉਂ ਨਹੀਂ ਦਿੱਤੀ ਜਾ ਰਹੀ, ਅੱਜ ਸ਼ਰਧਾਂਜਲੀ ਦਿੱਤੀ ਗਈ, ਇਸ ਤੋਂ ਪਹਿਲਾਂ ਕਿਉਂ ਨਹੀਂ ਦਿੱਤੀ ਜਾ ਰਹੀ ਸੀ? ਪ੍ਰਸਮਜੀਤ ਸਿੰਘ ਇਹ ਦਿੱਲੀ ਬਾਰਡਰ 'ਤੇ ਕਿਸਾਨ ਮਰੇ ਇਸ ਲਈ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ? ਪ੍ਰਸਮਜੀਤ ਸਿੰਘ ਇਹ ਪੋਲਿਟਿਕਸ ਨਹੀਂ? ਨਹੀਂ, ਪੋਲਿਟਿਕਸ ਤਾਂ ਹੈਗਾ ਹੀ ਆ, ਇਹਦੇ 'ਚ ਤਾਂ ਕੋਈ ਦੋ ਰਾਏ ਨਹੀਂ ਹੈ। ਮੈਂ ਤਾਂ ਪਹਿਲਾਂ ਕਹਿ ਦਿੱਤਾ ਸੀਗਾ ਕਿ ਇਸ ਸਾਰੀ ਪੋਲੀਟੀਕਲ ਮੂਵ ਦੇ ਵਿੱਚ ਕੈਪਟਨ ਸਾਹਿਬ ਨੇ ਜਿਸ ਕਿਸਮ ਨਾਲ ਆਪਣੇ ਵਨ ਆਫਟਰ ਦਾ ਅਦਰ ਪੱਤੇ ਖੋਲ ਕੇ ਚੱਲੇ ਆ, ਉਹ ਆਪਣੀ ਪਰਸੈਪਸ਼ਨ ਟੀਪੀ ਸਿੰਘ ਕ੍ਰੀਏਟ ਕਰ ਗਏ ਕਿ ਇਹ ਉਹ ਕਿਸਾਨ ਹਤੈਸੀ ਆ। ਉਹ ਇਸ ਕਰਕੇ ਨਹੀਂ ਕਿ ਬਹੁਤ ਕੁਝ ਕਰਤਾ, ਇਸ ਕਰਕੇ ਕਿ ਉਹਨਾਂ ਨੇ ਕਿਸੇ ਨੂੰ ਕੁੱਟਿਆ ਮਾਰਿਆ ਨਹੀਂ, ਕਿਤੇ ਰੇਲਾਂ ਤੋਂ ਨਹੀਂ ਉਠਾਇਆ, ਕਿਤੇ ਹੋਰ ਨਹੀਂ ਕੀਤਾ, ਆਹ ਹੁਣ ਲੱਖਾਂ ਸਿਧਾਣਾ ਵੀ ਕਰ ਗਿਆ, ਉਹਨੂੰ ਫੜਿਆ ਨਹੀਂ। ਇਹ ਸਾਰੀ ਇੱਕ ਪਰਸੈਪਸ਼ਨ ਬਣਾਈ ਆ, ਉਹ ਬੜੇ ਆਪਣੇ ਢੰਗ ਨਾਲ ਪੋਲਿਟਿਕਸ ਕਰ ਰਿਹਾ, ਔਰ ਉਹਨਾਂ ਨੂੰ ਉਹ ਕਿਸਾਨ ਮੂਵਮੈਂਟ ਦਾ ਫਾਇਦਾ ਲੈ ਕੇ ਤੇ ਦੂਸਰਾ ਫਾਇਦਾ ਇਹ ਲੈ ਕੇ ਕਿ ਜਵਾਬਦੇਹੀ ਤੋਂ ਪਰਾਂ ਹੋ ਗਏ, ਜਿਹੜੀ ਲੋਕਾਂ ਨੇ ਹੁਣ ਬਾਦਲ ਸਾਹਿਬ ਪੁੱਛ ਰਹੇ ਆ। ਪਰ ਮੈਨੂੰ ਲੱਗਦਾ ਕਿ ਇਹਨਾਂ ਦੀ ਜਵਾਬਦੇਹੀ ਕਰਨ ਨਾਲੋਂ ਇਹਨਾਂ ਨੂੰ ਆਪਣਾ ਜੇ ਕੰਮ ਕਰਦੇ ਤਾਂ ਇਹਨਾਂ ਨੂੰ ਜ਼ਿਆਦਾ ਬੈਨੀਫਿਟ ਹੋਣਾ ਸੀ, ਮੈਨੂੰ ਇੰਨਾ ਹੀ ਮੇਰੀ ਇੰਨੀ ਸਮਝ ਬਣਦੀ। ਚਲੋ ਬਹੁਤ ਧੰਨਵਾਦ ਰਸਮਜੀਤ ਸਿੰਘ, ਅਸ਼ਰੀਫ ਕਲੀਅਰ ਤੁਹਾਡਾ ਬਹੁਤ ਧੰਨਵਾਦ, ਗੋਲਡੀ ਕੰਬੋਜ ਤੁਹਾਡਾ ਬਹੁਤ ਧੰਨਵਾਦ, ਸਦੇਸ਼ ਰੋਪੜ ਤੁਹਾਡਾ ਬਹੁਤ ਧੰਨਵਾਦ। ਅਸੀਂ ਇੱਕੋ ਸਵਾਲ ਕੀਤਾ ਸੀ, ਪੰਜਾਬ ਨੂੰ ਕਿਹੜਾ ਕੈਪਟਨ ਜਵਾਬ ਦੇਵੇਗਾ? ਇਹ ਸਾਰੇ ਕਪਤਾਨਾਂ ਤੋਂ ਪੰਜਾਬ ਜਵਾਬ ਮੰਗ ਰਹੇ, ਤਸਵੀਰਾਂ ਤੁਸੀਂ ਦੇਖ ਲਓ, ਸੁਖਬੀਰ ਸਿੰਘ ਬਾਦਲ, ਕੈਪਟਨ ਅਮਰਿੰਦਰ ਸਿੰਘ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਭਗਵੰਤ ਮਾਨ, ਇਹ ਸਾਰੇ ਆਪਦੇ ਪਾਰਟੀਆਂ ਦੇ ਕੈਪਟਨ ਆ, ਅਤੇ ਆਪਦੇ ਕੋਈ ਕੇਂਦਰ ਵਿੱਚ ਕੈਪਟਨ ਆ, ਕੋਈ ਪੰਜਾਬ ਵਿੱਚ ਕੈਪਟਨ ਹੈਗਾ, ਅਤੇ ਇਹਨਾਂ ਸਾਰਿਆਂ ਤੋਂ ਜਵਾਬ ਪੰਜਾਬ ਮੰਗੇਗਾ, ਕਿਉਂਕਿ ਮਾਮਲਾ ਪੰਜਾਬ ਦੇ ਲਈ ਖੇਤੀ ਸਭ ਤੋਂ ਵੱਡਾ, ਅਤੇ ਇਸ 'ਤੇ ਜੇ ਸਿਆਸਤ ਹੋ ਰਹੀ ਹੈ ਤਾਂ ਉਸ ਸਿਆਸਤ ਨੂੰ ਜਵਾਬ ਦੇਣਾ ਪਵੇਗਾ। ਬਹੁਤ ਧੰਨਵਾਦ।